वाहेगुरु जी का खालसा, वाहेगुरु जी की फतेह। सतगुरां दी पवित्र अते पावन अमृतमई गोद विच बड़े ही अदब सहित संध्या दे दीवाना अंदर जुड़ बैठी गुरु सवारी साध संगत जीओ अत्यंत वड्डे भाग ने आप जीयां दे समय चो समा कढ़ दे होए सतगुरां दे प्यार विच नेता प्रत जुड़ बैठ दे हो। अज भी सुभाग प्राप्त होया समा कैसा भी होवे सतगुरां दे प्यार विच आप जी हमेशा हालातां नाल समझौता करदे हो। अज भी आपां संगत रूप विच एकत्र होए आ, आओ इन्हां घड़ियां दा आनंद माणिए। चल रहे पावन प्रसंगां दे विचों कल शाम दे दीवाना अंदर आप जी ने सरवण कीता सी, सतगुरु श्री गुरु नानक देव जी महाराज भाई मरदाना जी नूं आखदे ने मरदाने आ, एक पासे दुनिया दे परिवारक सुख ने, घरवार दा आनंद है, बच्चियां दे कोल रहण दा सबब है, दूजे पासे साढ़े कोल रहेगा तन दे दुख मन दे दुख धन दे दुख होणगे। तेरी मर्जी है दोनों दे विचों एक नूं अपनी जिंदगी विच रख लै। भाई मरदाना जी बड़ी दुबधा दे विच ने, मैं आया ते सतगुरां दा सुनेहा लैण सी, पर गुरु पातशाह कहिंदे मरदाने आ तू भी घर छड्ड के साढ़े कोल रह साढ़े वांग, जे मैं गुरां दा बचन ना मन्निया ते गुरु प्रीत टुट जाएगी, जे मैं सतगुरां दे माता पिता दा बचन ना कमाया वह बैठे तड़फदे रहणगे ते मेरे नाल नाराज होणगे। मरदाने आ जे तू इदां ही करना सी ते गया क्यों। भाई मरदाना जी दुबधा दे विच ने, मैं गुरु बाबे कोल रहां जां परिवार विच रहां, आखिरकार सतगुर कहिंदे मरदानिया तेरे ते जोर नहीं पाउंदे, तेरी अपनी मर्जी है। मन ही मन सोची आखन लग्या पातशाह तुहाडे तो वध के मैनू कुछ भी प्यारा नहीं, मैं फैसला कीता अज तो बाद जो मर्जी हो जाए रहना तुहाडी संगत विच है हजूरी विच है। इन्हां सारे प्रकरणां नूं आप जी ने बड़े विस्थार सहित सरवण कीता। आओ जी कुछ समा मन चित बिरतियां नूं एकागर चित बनाइए, पाओ प्रेम दी सांझ गज वज के आखो जी सतनाम श्री वाहे गुरु साहिब जी, सतनाम श्री वाहे गुरु साहिब जी, दोहरा सुदा नगनता जानिए पुन रहनो ध्यान, संग रहन मम तो बने करिए और परवान। महान सतपुरश भाई बाला जी सतगुरां दी ए पावन कथा, दूजे पातशाह गुरु अंगद दे महाराज जीआं दे दरबार विच सुना रहे ने। जिस वेले भाई मरदाना गुरु नानक साहिब पातशाह दे कोल पुछण ये आया सी, मर्द तुसी जंगलां विच क्यों बैठे हो, घर परिवार क्यों छड्डे है, सतगुरां दे प्यार दे जाल विच इदां फस गए भाई मरदाना जी, हुण घर जाण बारे भी नहीं कह सकते, ना गुरु नूं छड्ड सकदे ने ते ना सतगुरां कोल रह सकदे।
ਪਰ ਸੱਚੇ ਪਾਤਸ਼ਾਹ ਨੇ ਗੱਲ ਤੋੜ ਕੇ ਆਖੀ ਮਰਦਾਨਿਆ, ਜੋ ਕਰੇਗਾ ਆਪਣੀ ਜ਼ਿੰਮੇਵਾਰੀ 'ਤੇ ਕਰੀ, ਤੇਰੇ ਨਾਲ ਧੱਕਾ ਨਹੀਂ ਹੈ। ਭਾਈ ਮਰਦਾਨੇ ਨੂੰ ਸਤਿਗੁਰੂ ਕਹਿੰਦੇ ਆ, ਮਰਦਾਨਿਆ ਸਾਡੇ ਨਾਲ ਜੰਗਲਾਂ ਦੇ ਦੁੱਖ ਹੋਣਗੇ, ਭੁੱਖ ਹੋਏਗੀ, ਕੋਈ ਪਤਾ ਨਹੀਂ ਕਦੇ ਅੰਨ ਅਨਾਜ ਮਿਲਣਾ ਹੈ ਜਾਂ ਨਹੀਂ ਮਿਲਣਾ, ਕਿ ਰੱਬ ਜਾਣਦਾ। ਕਦੋਂ ਕਿੱਥੇ ਕਿਹੜੇ ਸਮੇਂ ਵਿੱਚ ਰਹਿਣਾ ਪੈਣਾ ਇਹ ਸਾਨੂੰ ਵੀ ਨਹੀਂ ਪਤਾ। ਜੇ ਸਾਡੇ ਨਾਲ ਰਹਿਣਾ, ਆਪਣਾ ਮਨ ਪਰਪੱਕ ਕਰਕੇ ਆਈ, ਆਪਣੀ ਜ਼ਿੰਮੇਵਾਰੀ 'ਤੇ ਆਈ, ਅਤੇ ਜੇ ਦੁਨਿਆਵੀ ਸੁੱਖ ਚਾਹੁੰਦੇ ਆ ਤਾਂ ਤੁਸੀਂ ਜਾ ਸਕਦੇ ਹੋ। ਹੁਣ ਗੁਰੂ ਸਾਹਿਬ ਨੇ ਕਹਿ ਦਿੱਤਾ ਜ਼ਿੰਮੇਵਾਰੀ ਤੇਰੀ ਹੈ, ਜਦੋਂ ਜ਼ਿੰਮੇਵਾਰੀ ਆਪਣੀ ਬਣ ਜੇ ਫਿਰ ਉਲਾਂਭਾ ਨਹੀਂ ਦਿੱਤਾ ਜਾ ਸਕਦਾ। ਅੱਜ ਮੈਨੂੰ ਭੁੱਖ ਲੱਗੀ ਅਤੇ ਅੱਜ ਮੈਂ ਦੁਖੀ ਹਾਂ। ਭਾਈ ਮਰਦਾਨਾ ਜੀ ਸੋਚ ਕੇ ਆਖਣ ਲੱਗੇ, ਕਹਿੰਦੇ ਬਾਬਾ ਤੂੰ ਸਾਨੂੰ ਛੱਡ ਨਹੀਂ ਸਕਦਾ, ਤੁਹਾਡੇ ਤੋਂ ਬਗੈਰ ਘੜੀ ਪਲ ਮੇਰਾ ਗੁਜ਼ਰਦਾ ਨਹੀਂ। ਚੋ ਪਈ ਪ੍ਰਭੂ ਜੀ ਤ੍ਰਿਸ਼ਨਾ ਮਨ ਤੇ ਮੁਕੇ, ਆਨ ਜਾਨ ਕੇ ਆਸਾ ਚੁਕੇ। ਹੱਸ ਕੇ ਸਤਿਗੁਰ ਕਹਿੰਦੇ ਮਰਦਾਨਿਆ ਵੇਖ ਲੈ, ਜੇ ਘਰ ਜਾਣ ਨੂੰ ਚਿੱਤ ਕਰਦਾ ਚਲਿਆ ਜਾ, ਸਾਧਾ ਫਕੀਰਾਂ ਨੇ ਕੀ ਕਹਿਣਾ ਹੁੰਦਾ। ਭਾਈ ਮਰਦਾਨਾ ਥੋੜ੍ਹੀ ਦੇਰ ਸੋਚਣ ਤੋਂ ਬਾਅਦ ਕਹਿੰਦਾ, ਪਾਤਸ਼ਾਹ ਤੁਸੀਂ ਤੇ ਮੇਰਾ ਮਨ ਮੋਹ ਲਿਆ, ਮੇਰਾ ਮਨ ਮੇਰੇ ਤੋਂ ਖੋਹ ਲਿਆ, ਜੇ ਮੈਂ ਪਿੰਡ ਚਲਿਆ ਵੀ ਗਿਆ ਸਤਿਗੁਰੂ ਤੁਹਾਡੇ ਬਿਨਾਂ ਹੁਣ ਚਿੱਤ ਨਹੀਂ ਲੱਗਣਾ। ਇਹ ਪ੍ਰੀਤ ਸੀ ਉਸ ਪਿਆਰੇ ਦੀ ਆਪਣੇ ਸੱਜਣ ਸਤਿਗੁਰੂ ਦੇ ਨਾਲ। ਮਹਾਰਾਜ ਮੈਂ ਆਪਣੇ ਹੋਸ਼ੋ ਹਵਾਸ ਵਿੱਚ ਫੈਸਲਾ ਕਰਦਾ, ਮੈਂ ਤੁਹਾਨੂੰ ਛੱਡ ਕੇ ਨਹੀਂ ਜਾਵਾਂਗਾ। ਗੁਰੂ ਸਾਹਿਬ ਹੱਸ ਕੇ ਫਿਰ ਕਹਿੰਦੇ, ਮਰਦਾਨਿਆ ਆਪਣੇ ਮਨ ਨੂੰ ਪੁੱਛ ਲੈ, ਕਿਤੇ ਸਾਨੂੰ ਖੁਸ਼ ਕਰਨ ਦੇ ਚੱਕਰਾਂ ਵਿੱਚ ਨਾ ਰਹੀ, ਵੀ ਗੁਰੂ ਪਾਤਸ਼ਾਹ ਖੁਸ਼ ਹੋ ਜਾਣਗੇ ਅਤੇ ਮੇਰੀ ਹਾਮੀ ਭਰਿਆ। ਸਤਿਗੁਰ ਕਹਿੰਦੇ ਆਪਣੇ ਮਨ ਦੇ ਤਲ 'ਤੇ ਸੋਚ ਕੇ ਵੇਖ, ਵਿਚਾਰ ਕੇ ਵੇਖ, ਮਰਦਾਨਿਆ ਤੇਰਾ ਮਨ ਸੁਖੀ ਕਿੱਥੇ ਹੈ। ਸਾਡੇ ਕੋਲ ਦੁੱਖ ਹੈ, ਭੁੱਖ ਹੈ, ਪਿਆਸ ਹੈ, ਧੱਕੇ ਨੇ, ਬਹੁਤ ਕੁਝ ਹੋ ਸਕਦਾ ਕਿਉਂਕਿ ਜੰਗਲਾਂ ਵਿੱਚ ਡੇ। ਪਰ ਭਾਈ ਮਰਦਾਨਾ ਜੀ ਨੇ ਫਿਰ ਆਪਣੇ ਮਨ ਦਾ ਫੈਸਲਾ ਦੱਸਿਆ, ਕਹਿੰਦੇ ਗਰੀਬ ਨਵਾਜ਼, ਮੈਨੂੰ ਹਰ ਸ਼ਰਤ ਮਨਜ਼ੂਰ ਹੈ, ਹਰ ਦੁੱਖ ਮਨਜ਼ੂਰ ਹੈ, ਪਰ ਤੁਹਾਡੇ ਤੋਂ ਦੂਰ ਹੋਣਾ ਮੈਨੂੰ ਕਦੇ ਨਹੀਂ ਭਾਉਂਦਾ। ਤੁਮ ਸਮਾਨ ਕੋ ਨਜ਼ਰ ਨਾ ਆਵੇ, ਦਿਨ ਕਰ ਪਿਖ ਖਦਿਓਤ ਨਾ ਪਾਵੇ। ਤੁਹਾਡੇ ਤੋਂ ਬਗੈਰ ਸਤਿਗੁਰੂ ਮੈਨੂੰ ਹੁਣ ਸੋਚਦਾ ਹੀ ਕੁਛ ਨਹੀਂ, ਮੈਨੂੰ ਦਿਸਦਾ ਨਹੀਂ ਹੈ ਕੁਝ, ਕਿਉਂਕਿ ਅੱਜ ਤੋਂ ਪਹਿਲਾਂ ਭਾਈ ਮਰਦਾਨਾ ਜੀ ਦੀ ਬਿਰਤੀ ਸਿਰਫ ਦੁਨਿਆਵੀ ਸੀ, ਸੰਸਾਰੀ ਸੀ, ਮਾਇਆ ਲੈ ਜਾਣੀ, ਆਪਣੀ ਪਰਵਰਿਸ਼ ਗੁਜ਼ਰ ਬਸਰ ਕਰ ਲੈਣੀ, ਫਿਰ ਮੰਗਣ ਤੁਰ ਪੈਣਾ। ਜਦ ਸਤਿਗੁਰਾਂ ਨੇ ਨਜ਼ਰ ਭਰ ਕੇ ਭਾਈ ਮਰਦਾਨੇ ਨੂੰ ਤੱਕਿਆ ਨਾ, ਹੁਣ ਜੀਵਨ ਦੇ ਹਾਲਾਤ ਬਦਲ ਗਏ ਨੇ, ਕਿਉਂਕਿ ਜਦੋਂ ਮਨ ਬਦਲ ਗਿਆ ਬਦਲ ਸਭ ਕੁਝ ਜਾਂਦਾ। ਇਸੇ ਕਰਕੇ ਕਹਿੰਦੇ ਮਹਾਰਾਜ ਮੈਥੋਂ ਹੁਣ ਰਿਹਾ ਨਹੀਂ ਜਾਣਾ, ਮੈਂ ਤੁਹਾਡੀ ਸੰਗਤ ਵਿੱਚ ਸਮਾਂ ਬਤੀਤ ਕਰਨਾ ਚਾਹੁੰਦਾ, ਮੇਰੇ ਮਨ ਦੀ ਤ੍ਰਿਸ਼ਨਾ ਮੁੱਕ ਗਈ। ਰੌਲਾ ਹੀ ਸਾਰਾ ਤ੍ਰਿਸ਼ਨਾ ਦਾ, ਗ੍ਰਿਸਤ ਧਰਮ ਦੇ ਵਿੱਚ ਰਹਿ ਕੇ ਬੰਦਾ ਲਾਲਚੀ ਤਾਂ ਬਣਦਾ ਜੇ ਤ੍ਰਿਸ਼ਨਾ ਲੱਗੀ ਹੈ, ਜੇ ਤ੍ਰਿਸ਼ਨਾ ਮੁੱਕ ਜਾਏ ਤੇ ਗ੍ਰਿਸਤੀ ਜੀਵਨ ਵਿੱਚ ਵੀ ਉਹ ਸਾਧੂ ਹੈ, ਪਰਿਵਾਰ ਵਿੱਚ ਰਹਿ ਕੇ ਵੀ ਮਨੁੱਖ ਮਹਾਂਪੁਰਖ ਬਣ ਜਾਂਦਾ ਜੇ ਤ੍ਰਿਸ਼ਨਾ ਨਾ ਹੋਵੇ। ਭਾਈ ਮਰਦਾਨਾ ਜੀ ਕਹਿੰਦੇ, ਸਤਿਗੁਰੂ ਅੱਜ ਮੇਰੇ ਮਨ ਦੀ ਤ੍ਰਿਸ਼ਨਾ ਮੁੱਕ ਗਈ, ਤ੍ਰਿਸ਼ਨਾ ਦੇ ਵਿੱਚ ਹੀ ਮੈਂ ਦਰ ਦਰ ਮੰਗਦਾ ਸੀ, ਦਰ ਦਰ ਦੀਆਂ ਠੋਕਰਾਂ ਖਾਂਦਾ ਫਿਰਦਾ ਸੀ। ਰਹੋ ਸੰਗ ਮੈਂ ਮਨ ਮੇਹੀ ਠਾਨੀ, ਸੁਣ ਸ੍ਰੀ ਗੁਰ ਬੋਲੇ ਮ੍ਰਿਦ ਬਾਣੀ। ਜਦੋਂ ਭਾਈ ਮਰਦਾਨੇ ਨੇ ਸਪਸ਼ਟ ਫੈਸਲਾ ਆਪਣਾ ਦੇ ਦਿੱਤਾ, ਮਹਾਰਾਜ ਮੈਂ ਤੁਹਾਡੇ ਨਾਲ ਹੀ ਰਹਿਣਾ, ਸਤਿਗੁਰ ਕਹਿੰਦੇ ਮਰਦਾਨਿਆ ਇਹ ਫੈਸਲਾ ਤੇਰਾ ਏ। ਫਿਰ ਕਿਹਾ ਗੁਰੂ ਸਾਹਿਬ ਨੇ ਵੀ ਕੱਲ ਨੂੰ ਭਾਈ ਮਰਦਾਨਾ ਇਹ ਨਾ ਕਿ ਮਰਜ ਮੈਨੂੰ ਕਿੱਥੇ ਲੈ ਆਏ, ਮੈਂ ਘਰੇ ਹੀ ਚੰਗਾ ਸੀ। ਗੁਰੂ ਸਾਹਿਬ ਕਹਿੰਦੇ ਮਰਦਾਨਿਆ ਫੈਸਲਾ ਤੇਰਾ ਏ। ਕਹਿੰਦਾ ਹਾਂ ਪਾਤਸ਼ਾਹ, ਇਹ ਫੈਸਲਾ ਮੇਰਾ ਏ, ਪਰ ਕਿਰਪਾ ਤੁਹਾਡੀ ਹੈ, ਫੈਸਲਾ ਬੇਸ਼ੱਕ ਮੇਰਾ, ਰਹਿਮਤ ਤੁਹਾਡੀ ਹੈ। ਹੱਸ ਪਏ ਮਰਜ, ਕਹਿੰਦੇ ਚੰਗਾ ਫਿਰ ਮਨ ਬਣਾ ਲਿਆ, ਇਹ ਨਾ ਹੋਵੇ ਸਾਡੇ ਨਾਲ ਰਹਿ ਕੇ ਘਰ ਪਰਿਵਾਰ ਬੱਚਿਆਂ ਬਾਰੇ ਸੋਚਦਾ ਰਵੇ ਵੀ ਘਰ ਵਾਲੀ ਦਾ ਹਾਲ ਕੀ ਹੋਣਾ, ਪੁੱਤ ਦਾ ਹਾਲ ਕੀ ਹੋਣਾ, ਧੀ ਕਿਹੜੇ ਖਿਆਲਾਂ ਵਿੱਚ ਹੋਣੀ। ਮਰਦਾਨੇ ਅਜੇ ਵੀ ਸੋਚ ਲਏ, ਕਹਿੰਦੇ ਮਰਦ ਸੋਚ ਲਿਆ, ਛੱਡ ਹੀ ਦਿੱਤਾ ਸਾਰਾ ਕੁਝ, ਕਿਉਂਕਿ ਮਨ ਬਹੁਤ ਗਹਿਰਾ, ਮਨ ਮੰਨ ਜਾਵੇ ਤੇ ਘੜੀ ਪਲ ਲੱਗਦਾ, ਨਾ ਮੰਨੇ ਤੇ ਸਾਰੀ ਜ਼ਿੰਦਗੀ ਨਾ ਮੰਨੇ।
ਬੰਦੇ ਨੇ ਕੁਝ ਛੱਡਣਾ ਹੋਵੇ, ਇੱਥੋਂ ਤੱਕ ਪਤੀ ਪਤਨੀ ਦਾ ਰਿਸ਼ਤਾ ਵੀ ਜਦ ਟੁੱਟਦਾ ਮਨ ਦੀ ਗੱਲ ਹੈ। ਜਿੱਦਣ ਟੁੱਟ ਗਿਆ ਤੇ ਟੁੱਟ ਗਿਆ, ਫਿਰ ਤੂੰ ਕੌਣ ਤੇ ਮੈਂ ਕੌਣ। ਕਈਆਂ ਦੇ ਟੁੱਟ ਕੇ ਵੀ ਰਿਸ਼ਤੇ ਟੁੱਟੇ ਨਹੀਂ ਹੁੰਦੇ, ਕਿਉਂਕਿ ਮਨ ਦੀ ਖੇਡ ਹੈ। ਜਿੱਦਣ ਮਨ ਨੇ ਕਿਸੇ ਨੂੰ ਛੱਡ ਦਿੱਤਾ ਵੀ ਇਹ ਮੇਰਾ ਮਿੱਤਰ ਨਹੀਂ ਹੈ, ਮੇਰਾ ਸੱਜਣ ਨਹੀਂ ਹੈ, ਮੇਰਾ ਦੋਸਤ ਨਹੀਂ ਹੈ, ਉਹ ਇਨਸਾਨ ਸੋਨੇ ਦਾ ਵੀ ਬਣ ਜੇ ਤੇ ਮਨ ਤੇ ਚੜ੍ਹਦਾ ਨਹੀਂ ਹੈ। ਤੇ ਜੇ ਮਨ ਕਿਸੇ ਤੋਂ ਪ੍ਰਭਾਵਿਤ ਆ, ਉਹ ਦੁਸ਼ਮਣ ਬਣ ਕੇ ਵੀ ਵਾਰ ਕਰੇ ਤੇ ਮਨ ਕਹਿੰਦਾ ਨਹੀਂ ਤੇਰੇ ਬਾਜੂ ਰਹਿ ਨਹੀਂ ਸਕਦਾ। ਗੁਰੂ ਨਾਨਕ ਸਾਹਿਬ ਮਰਦ ਕਹਿੰਦੇ ਮਰਦਾਨੇ ਆ, ਫਿਰ ਮਨ ਕਿਵੇਂ ਹੈ? ਕਹਿੰਦਾ ਮਰਦ ਅੱਜ ਤੋਂ ਇਹ ਮਨ ਤੇਰੀ ਰਜ਼ਾ 'ਚ ਰਹੇਗਾ, ਤੁਹਾਡੀ ਆਗਿਆ 'ਚ ਰਹੇਗਾ। ਮੈਨੂੰ ਕਿਸੇ ਪਦਾਰਥ ਦੀ ਚਾਹਤ ਨਹੀਂ ਤੇ ਨਾ ਹੁਣ ਮੇਰਾ ਕਿਤੇ ਚਿੱਤ ਲੱਗਦਾ। ਗੁਰੂ ਸਾਹਿਬ ਬੜੇ ਪ੍ਰਸੰਨ ਹੋਏ, ਆਖਦੇ ਮਰਦਾਨੇ ਆ ਸਾਨੂੰ ਤੇਰੇ ਤੋਂ ਇਹੀ ਉਮੀਦ ਸੀ। ਜੇ ਤੂੰ ਆਪਣਾ ਮਨ ਮਨਾ ਲਿਆ ਨਾ, ਰੱਬ ਨੇ ਕੋਈ ਕਮੀ ਛੱਡਣੀ ਨਹੀਂ। ਜਾਹੋ ਰਬਾਬ ਨਗਰ ਤੇ ਲਿਆਵੋ, ਹੀਰੋ ਸੁੰਦਰ ਆਣ ਬਜਾਵੋ। ਤੇ ਗੁਰੂ ਸਾਹਿਬ ਨੇ ਫਿਰ ਪਹਿਲਾ ਹੁਕਮ ਭਾਈ ਮਰਦਾਨੇ ਨੂੰ ਪਤਾ ਕੀ ਕੀਤਾ? ਕਹਿੰਦੇ ਮਰਦਾਨਿਆ ਅੱਜ ਤੋਂ ਬਾਅਦ ਅਸੀਂ ਨਹੀਂ ਸੁਣਨਾ ਤੇਰਾ ਚਿੱਤ ਲੱਗਿਆ ਜਾਂ ਨਹੀਂ ਲੱਗਿਆ। ਜਦੋਂ ਇਹ ਹੀ ਕਹਿਤਾ ਤੇਰੀ ਰਜ਼ਾ 'ਚ ਆ, ਤੇਰੇ ਹੁਕਮ 'ਚ ਆ, ਫਿਰ ਮਨ ਕੌਣ ਹੈ ਕਹਿਣ ਵਾਲਾ ਵੀ ਮੇਰੀ ਮਰਜ਼ੀ ਜਾਂ ਮੇਰਾ ਮਨ ਨਹੀਂ ਲੱਗਦਾ ਜਾਂ ਮੈਂ ਸੁਖੀ ਨਹੀਂ ਹਾਂ? ਭਾਈ ਮਰਦਾਨੇ ਨੂੰ ਸਤਿਗੁਰਾਂ ਨੇ ਸੂਈ ਦੇ ਨੱਕੇ ਵਿੱਚੋਂ ਕੱਢ ਲਿਆ ਵੀ ਕੱਲ੍ਹ ਉਲਾਂਭੇ ਦੇ ਕੇ ਨਾ ਆਖੇ ਮਰਜ਼ ਮੈਂ ਤੇਰੇ ਨਾਲ ਨਹੀਂ ਰਹਿਣਾ, ਇਹ ਹੋਣਾ ਬੜੀ ਵਾਰ ਹੈ। ਇਹੋ ਜਿਹੇ ਵਕਤ ਪੈਣਗੇ, ਭੀੜਾਂ ਪੈਣਗੀਆਂ, ਭਾਈ ਮਰਦਾਨਾ ਸਤਿਗੁਰਾਂ ਨਾਲ ਲੜੂ ਆਖੂ ਬਾਬਾ ਤੂੰ ਤੇ ਮਰਨਾ ਮੈਨੂੰ ਕਿਉਂ ਮਰਵਾਉਣ ਲੱਗਿਆ, ਇਹ ਸ਼ਬਦ ਹੋਣਗੇ ਉਹਨਾਂ ਦੇ। ਮਰਜ਼ ਮੈਂ ਘਰ ਚੱਲਿਆ, ਮੈਨੂੰ ਭੇਜੋ, ਮੈਂ ਨਹੀਂ ਤੁਹਾਡੇ ਕੋਲ ਰਹਿਣਾ। ਅੱਜ ਸਤਿਗੁਰੂ ਉਹੀ ਕਹਿੰਦੇ ਆ, ਕਹਿੰਦੇ ਮਰਦਾਨਿਆ ਸੋਚ ਲਈ ਕੱਲ੍ਹ ਵਿੱਚ ਵਿਚਾਲੇ ਨਾ ਭੱਜੀ, ਕਿਉਂਕਿ ਸਾਧਾ ਨੂੰ ਕਿਸੇ ਦਾ ਦੁੱਖ ਦੁੱਖ ਨਹੀਂ ਲੱਗਦਾ ਹੁੰਦਾ। ਆਖੋ ਸਤਨਾਮ, ਜਿਨ੍ਹਾਂ ਨੇ ਆਪਣੇ ਸੁੱਖ ਤਿਆਗ ਦਿੱਤੇ, ਜਿਨ੍ਹਾਂ ਨੇ ਆਪਣੀ ਅਤੇ ਆਪਣੇ ਪਰਿਵਾਰਾਂ ਦੀ ਪਰਵਾਹ ਛੱਡ ਦਿੱਤੀ, ਉਹ ਫਿਰ ਦੂਜਿਆਂ ਦੀ ਪਰਵਾਹ ਕਿੱਥੋਂ ਕਰਨਗੇ? ਸਤਿਗੁਰ ਕਹਿੰਦੇ ਮਰਦਾਨਿਆ ਫਿਰ ਇੱਦਾਂ ਕਰ, ਨਗਰ ਵਿੱਚ ਜਾ ਸੁਲਤਾਨਪੁਰ ਲੋਧੀ, ਰਬਾਬ ਲੈ ਕੇ ਆ। ਰਬਾਬ ਇੱਕ ਤੰਤੀ ਸਾਜ਼ ਹੈ, ਅੱਜ ਵੀ ਜੇ ਤੁਸੀਂ ਰਬਾਬ ਦੀ ਧੁਨ ਸੁਣੋ ਨਾ ਕਿਤੇ ਤਾਂ ਤੁਹਾਨੂੰ ਮੰਤਰ ਮੁਗਧ ਕਰ ਦੇ। ਸਤਿਗੁਰ ਕਹਿੰਦੇ ਮਰਦਾਨਿਆ ਤੂੰ ਹੁਣੇ ਜਾ ਫਿਰ ਰਬਾਬ ਲੈ ਕੇ ਆ। ਭਾਈ ਮਰਦਾਨੇ ਨੇ ਇੱਕ ਵਾਰ ਵੀ ਖਿਆਲ ਨਹੀਂ ਕੀਤਾ ਵੀ ਆਇਆ ਤੇ ਮੈਂ ਰਾਏ ਭੋਏ ਦੀ ਤਲਵੰਡੀ ਤੋਂ ਸੁਨੇਹਾ ਲੈਣ ਸੀ, ਮੈਨੂੰ ਕਿਹੜੇ ਕੰਮ ਹੀ ਲਾਤਾ? ਆਪਾਂ ਆਪਣੇ ਬਾਰੇ ਸੋਚ ਕੇ ਵੇਖੀ, ਆਪਾਂ ਕੋਈ ਆਪਣਾ ਕੰਮ ਕਰਨ ਆਏ ਹਾਂ, ਭਾਵੇਂ ਮਾਂ ਬਾਪ ਦੇ ਕੋਲੇ ਆਏ ਹਾਂ, ਉੱਧਰ ਬੇਬੇ ਬਾਪੂ ਆਖੇ ਪੁੱਤ ਇੱਕ ਗਲਾਸ ਪਾਣੀ ਦਾ ਲਿਆ ਦੇ, ਜਵਾਬ ਦੇ ਦਈਦਾ ਮੇਰਾ ਕੰਮ ਵਿੱਚ ਵਿਚਾਲੇ ਪਿਆ, ਕਿਸੇ ਹੋਰ ਤੋਂ ਮੰਗਾ ਲਓ, ਕਰਕੇ ਰਾਜ਼ੀ ਨਹੀਂ। ਪਰ ਭਾਈ ਮਰਦਾਨੇ ਦੇ ਮਨ 'ਚ ਖਿਆਲ ਵੀ ਨਹੀਂ ਆਇਆ, ਕਿਉਂ ਨਹੀਂ ਆਇਆ? ਉਹਨੇ ਆਪਣੇ ਹਿਰਦੇ ਨੂੰ ਮਨਾ ਕੇ ਫੈਸਲਾ ਲਿਆ। ਗੁਰੂ ਸਾਹਿਬ ਨੇ ਬਾਣੀ ਵਿੱਚ ਇਹੀ ਤੇ ਸਮਝਾਇਆ, ਮਨ ਮਾਨਿਆ ਤਾਂ ਉਹ ਹਰ ਜਾਣਿਆ, ਜਿਨ੍ਹਾਂ ਦਾ ਮਨ ਮੰਨ ਗਿਆ ਕਹਿੰਦੇ ਰੱਬ ਮਿਲਿਆ ਹੀ ਉਹਨਾਂ ਨੂੰ। ਸਾਰੀ ਜ਼ਿੰਦਗੀ ਧਰਮ ਕਮਾਈ ਚੱਲੋ, ਧਰਮ ਦੀ ਦੁਨੀਆਂ 'ਚ ਫਿਰੀ ਚੱਲੋ, ਜੇ ਮਨ ਮੰਨਿਆ ਹੀ ਨਹੀਂ ਤੇ ਕੱਖ ਪੱਲੇ ਨਹੀਂ ਹੈ। ਮਨਾਉਣਾ ਤੇ ਮਨ ਸੀ, ਮਨਾਈ ਅਸੀਂ ਆਪਣਾ ਸਰੀਰ ਫਿਰਦੇ ਹਾਂ, ਮਨਾਈ ਅਸੀਂ ਆਪਣੀ ਦੌਲਤ ਫਿਰਦੇ ਹਾਂ ਧਰਮ ਵਾਲੇ ਪਾਸੇ, ਪਰ ਮਨ ਅਜੇ ਵੀ ਨਹੀਂ ਮੰਨਿਆ, ਗੈਰ ਹਾਜ਼ਰ ਹੈ। ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਮਰਦਾਨਿਆ ਜਾ ਫਿਰ ਸੁਲਤਾਨਪੁਰ ਲੋਧੀ। ਕਹਿੰਦਾ ਜੀ ਸਤ ਬਚਨ, ਇੱਕ ਵਾਰ ਵੀ ਨਹੀਂ ਕਿਹਾ ਮਰਜ਼ ਮੈਨੂੰ ਤੇ ਰਬਾਬ ਬਾਰੇ ਨੌਲੇਜ ਕੋਈ ਨਹੀਂ, ਮੈਨੂੰ ਕੀ ਪਤਾ ਰਬਾਬ ਕੀ ਹੁੰਦੀ, ਮੈਂ ਕਿਹੜਾ ਕਦੇ ਵਜਾਈ ਹੈ, ਜਾਂ ਮੈਨੂੰ ਕਿਹੜਾ ਕੋਈ ਸੁਲਤਾਨਪੁਰ ਲੋਧੀ ਵਿੱਚ ਜਾਣਦਾ, ਕੋਈ ਸਵਾਲ ਨਹੀਂ। ਸਤਿਗੁਰ ਕਹਿੰਦੇ ਮਰਦਾਨਿਆ ਹੁਣੇ ਜਾ ਪਿੰਡੋਂ ਜਾ ਕੇ ਸ਼ਹਿਰੋਂ ਜਾ ਕੇ ਸੁੰਦਰ ਰਬਾਬ ਲੈ ਕੇ ਆ। ਸੁਣ ਪ੍ਰਭ ਜੀ ਮੈਂ ਕਦੇ ਨਾ ਗਾਇਆ, ਨਹਿ ਕੋ ਬਾਦਤ ਹੱਥ ਵਜਾਇਆ। ਜਦੋਂ ਭਾਈ ਮਰਦਾਨਾ ਜੀ ਨੇ ਸਵਾਲ ਨਾ ਕੀਤਾ ਵੀ ਕਿੱਥੋਂ ਮਿਲੇਗੀ ਤੇ ਕਿਹਤੋਂ ਲੈ ਕੇ ਆਵਾਂ, ਫਿਰ ਉਹ ਇੱਕ ਚੀਜ਼ ਪੁੱਛਦੇ ਆ, ਕਹਿੰਦੇ ਮਹਾਰਾਜ ਮੈਂ ਕਦੇ ਰਬਾਬ 'ਤੇ ਗਾਇਆ ਹੀ ਨਹੀਂ, ਮੈਨੂੰ ਵਜਾਉਣੀ ਨਹੀਂ ਆਉਂਦੀ, ਸਾਡੀ ਤੇ ਕੁੱਲ ਵਿੱਚ ਕਿਸੇ ਨੇ ਰਬਾਬ ਨੂੰ ਹੱਥ ਨਹੀਂ ਲਾਇਆ। ਕਿਉਂਕਿ ਗੁਰੂ ਨਾਨਕ ਸਾਹਿਬ ਜੀ ਤੋਂ ਪਹਿਲਾਂ ਨਾ ਮਰਾਸੀਆਂ ਦੀ ਜ਼ਿੰਦਗੀ ਪੜ੍ਹ ਕੇ ਵੇਖੋ, ਪਿਓਰਾ ਪੜ੍ਹੋ, ਕਿਤੇ ਤੁਹਾਨੂੰ ਨਹੀਂ ਮਿਲਣਾ ਵੀ ਕੋਈ ਮਰਾਸੀ ਤੰਤੀ ਸਾਜ਼ ਵਜਾਉਂਦਾ ਹੋਵੇ। ਅਤੇ ਅੱਜ ਗੁਰੂ ਨਾਨਕ ਸਾਹਿਬ ਮਹਾਰਾਜ ਦੀ ਐਸੀ ਕਿਰਪਾ, ਇਹ ਪੰਜਾਬ ਲਹਿੰਦਾ ਹੋਵੇ ਭਾਵੇਂ ਚੜ੍ਹਦਾ ਹੋਵੇ, ਭਾਈ ਮਰਦਾਨਾ ਜੀ ਦੀ ਕੁੱਲ 'ਚ ਜਿੰਨੇ ਮਰਾਸੀ ਲੋਕ ਨੇ ਭਾਵੇਂ ਉਹ ਮੁਸਲਮਾਨ ਨੇ, ਉਹਨਾਂ ਦੇ ਰਾਗ ਤੋਂ ਵੱਡਾ ਰਾਗ ਅੱਜ ਤੱਕ ਕੋਈ ਗਾ ਨਹੀਂ ਸਕਿਆ। ਤਾਨਸੈਨ ਕੌਣ ਸੀ, ਹਰੀ ਸੈਨ ਕੌਣ ਸੀ? ਜਦੋਂ ਇਹਨਾਂ ਦੇ ਵੱਡਿਆਂ ਦਾ ਜ਼ਿਕਰ ਕਰੀਏ ਨਾ, ਦੁਨੀਆ ਜਾਣਦੀ ਅਕਬਰ ਬਾਦਸ਼ਾਹ ਹਰੀ ਸੈਨ, ਉਹਦੇ ਦਰਬਾਰ ਦੇ ਵਿੱਚ ਬਹਿ ਕੇ ਰਾਗ ਗਾਉਂਦਾ ਸੀ, ਕਿਤੇ ਨਾ ਕਿਤੇ ਉਹਨਾਂ ਦੇ ਵੱਡੇ, ਉਹਨਾਂ ਨੇ ਵੀ ਭਾਈ ਮਰਦਾਨਾ ਜੀ ਤੋਂ ਸਿੱਖਿਆ ਹੋਇਆ ਸੀ।
ਤੇ ਉਹ ਭਾਈ ਮਰਦਾਨਾ ਕਹਿੰਦਾ ਇਹ ਬਾਬਾ, ਕਿਉਂਕਿ ਉਹ ਸਤਿਗੁਰਾਂ ਨੂੰ ਬਾਬਾ ਸ਼ਬਦ ਵਰਤਦੇ ਆ। ਬਾਬਾ ਸ਼ਬਦ ਹੁੰਦਾ ਪਿਆਰਾ, ਵੱਡਾ, ਸਤਿਕਾਰਯੋਗ ਅਤੇ ਸੱਜਣ। ਕਹਿੰਦੇ ਬਾਬਾ ਮੈਂ ਕਦੇ ਰਬਾਬ ਨਹੀਂ ਵਜਾਈ, ਮੈਨੂੰ ਰਬਾਬ ਵਜਾਉਣੀ ਨਹੀਂ ਆਉਂਦੀ ਅਤੇ ਮੈਂ ਗਾਊਂ ਕਿਵੇਂ? ਗਾਉਣਾ ਤਾਂ ਬਹੁਤ ਔਖਾ ਹੈ ਅੱਜ ਕੱਲ੍ਹ, ਤਾਂ ਚਾਰ ਸੁਰਾਂ ਸਿੱਖ ਕੇ ਜਿਹਨੂੰ ਮਰਜ਼ੀ ਛੇੜ ਲਾ। ਸਾਰੀ ਰਾਗਾ ਸਿੰਘ ਨੇ ਆਖੋ ਸਤਨਾਮ, ਜਿਹਨੂੰ ਮਰਜ਼ੀ ਛੇੜ ਕੇ ਵੇਖੋ, ਕੋਈ ਘੱਟ ਨਹੀਂ ਹੈ। ਪਰ ਪਿਆਰਿਓ, ਰਾਗਾਂ ਦੇ ਘਰ ਬਹੁਤ ਦੂਰ ਨੇ, ਜ਼ਿੰਦਗੀਆਂ ਲੰਘ ਜਾਂਦੀਆਂ ਨੇ ਰਾਗੀਆਂ ਦੀ ਕੀਰਤਨ ਕਰਦੇ ਹਾਂ, ਪਰ ਉਹ ਰਾਗਾਂ ਬਾਰੇ ਪੂਰਾ ਨਹੀਂ ਜਾਣ ਸਕਦੇ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਧਰਤੀ 'ਤੇ ਜਾ ਕੇ ਕੀਰਤਨ ਸੁਣੋ। ਉਹ ਕੀਰਤਨ ਦਾ ਆਨੰਦ ਕਿਉਂ ਹੈ? ਬੜੇ ਲੋਕ ਕਹਿੰਦੇ ਆ ਵੀ ਜਦੋਂ ਦਰਬਾਰ ਸਾਹਿਬ ਦੇ ਰਾਗੀ ਆਉਂਦੇ ਆ ਜੀ, ਕੀਰਤਨ ਬੰਨ੍ਹ ਕੇ ਰੱਖ ਦਿੰਦੇ ਆ, ਬੜਾ ਸੋਹਣਾ ਕਰਦੇ ਭਾਈ, ਉਹ ਰਾਗਾਂ 'ਚ ਗਾਉਂਦੇ ਆ, ਅਤੇ ਸਾਡੇ ਵਰਗਿਆਂ ਦੇ ਕੀਰਤਨ 'ਚ ਆਨੰਦ ਕਿਉਂ ਨਹੀਂ? ਅਸੀਂ ਗੀਤਾਂ ਦੀਆਂ ਦਰਜਾਂ 'ਤੇ ਗਾਉਂਦੇ, ਫਰਕ ਤਾਂ ਇਹਨਾਂ ਨਾ। ਬੇਸ਼ੱਕ ਉਹ ਪਿਓਰ ਰਾਗ ਨਹੀਂ ਗਾ ਰਹੇ, ਥੋੜ੍ਹੇ ਗਾਉਂਦੇ ਆ, ਪਰ ਕੋਸ਼ਿਸ਼ ਕਰਦੇ। ਰਾਗ ਵਿੱਦਿਆ ਗੁਰੂ ਨਾਨਕ ਸਾਹਿਬ ਦੀ ਕਿਰਪਾ ਏ। ਗੁਰਬਾਣੀ 31 ਰਾਗਾਂ 'ਤੇ ਆਧਾਰਿਤ ਹੈ। ਸਾਨੂੰ ਤਾਂ ਮੁੱਖ ਵਾਕ ਲੈਣ ਦਾ ਨਹੀਂ ਪਤਾ, ਕਿਹੜੇ ਰਾਗ 'ਚੋਂ ਕਿਹੜੀ ਧੁਰ ਵਿੱਚ ਲੈਣਾ, ਕਿਹੜੇ ਰਾਗ ਨੂੰ ਕਿਹੜੇ ਸ਼ਬਦ ਨੂੰ ਕਿਹੜੀ ਧੁਨ ਸੁਰ ਤਾਲ ਵਿੱਚ ਗਾਉਣਾ, ਅਤੇ ਸਾਡਾ ਤਾਂ ਇੱਕੋ ਹੀ ਸੁਰ ਹੈ, ਭਾਵੇਂ ਕਿਸੇ ਦਾ ਭੋਗ ਹੋਵੇ, ਹੋਵੇ ਭਾਵੇਂ ਆਨੰਦ ਕਾਰਜ, ਬਸ ਉਹੀ ਚੱਲੀ ਜਾਂਦਾ ਸਾਰਾ ਕਿਤੇ, ਫਿਰ ਕਹਿੰਦੇ ਆਨੰਦ ਨਹੀਂ ਬਣਿਆ। ਪਿਆਰਿਓ, ਗੁਰਬਾਣੀ ਸਤਿਗੁਰਾਂ ਨੇ ਰਾਗਾਂ ਦੇ ਸਿਰਲੇਖ ਹੇਠਾਂ ਲਿਖੀ ਹੋਈ ਹੈ, ਅਤੇ ਜਦੋਂ ਰਾਗ ਦੀ ਸੋਚੀ ਨਹੀਂ ਤਾਂ ਸਿਰਲੇਖ ਗੁਰਬਾਣੀ ਦਾ ਸਮਝ ਕਿੱਥੋਂ ਆਉਣਾ? ਮਰਜ ਕਹਿੰਦੇ ਮਰਦਾਨੇ ਆ ਜਾ ਫਿਰ, ਕਹਿੰਦਾ ਮਰਜ ਮੈਂ ਲੈ ਤੇ ਆਊਂਗਾ, ਉਹ ਕੋਈ ਜਵਾਬ ਨਹੀਂ ਹੈ, ਪਰ ਜੇ ਲਿਆ ਕੇ ਰੱਖ ਲਈ ਵਜਾਉਣੀ ਨਾ ਆਈ, ਫਿਰ ਤਾਂ ਹਾਸੇ ਵਾਲਾ ਹੀ ਕੰਮ ਆ ਨਾ। ਸਤਿਗੁਰ ਕਹਿੰਦੇ ਮਰਦਾਨਿਆ ਕਿਉਂ ਝੱਲੀਆਂ ਵਲੱਲੀਆਂ ਗੱਲਾਂ ਕਰਦਾ? ਕਹਿੰਦਾ ਗੁਰੂ ਪਾਤਸ਼ਾਹ ਜੀ, ਗਰੀਬ ਨਿਵਾਜ, ਮੈਂ ਕਦੇ ਵਜਾਈ ਨਹੀਂ, ਮੇਰੇ ਤੇ ਵੱਡ ਵਡੇਰਿਆਂ ਨੇ ਰਬਾਬ ਨੂੰ ਹੱਥ ਲਾ ਕੇ ਵੇਖਿਆ ਨਹੀਂ। ਕੇਤਕ ਬਸਰ ਮੇਹ ਸਿੱਖ ਲਿਓ, ਗਾਵਣ ਬੋਹਰ ਵਜਾਵਣ ਪਿਓ। ਤੇ ਭਾਈ ਮਰਦਾਨਾ ਜੀ ਹੱਸ ਕੇ ਟਾਲ ਕੇ ਕਹਿੰਦੇ ਮਰਜ ਮੈਂ ਫੇਰ ਲੈ ਆਊ ਕਿਸੇ ਦਿਨ। ਜਵਾਬ ਨਹੀਂ ਦਿੱਤਾ ਉਹਨਾਂ ਨੇ ਵੀ ਮੈਂ ਨਹੀਂ ਲੈ ਕੇ ਆਉਣੀ, ਮੈਨੂੰ ਆਉਂਦੀ ਨਹੀਂ, ਮੈਨੂੰ ਕੀ ਪਤਾ ਕਿਤੋਂ ਮਿਲੂਗੀ। ਕਹਿੰਦੇ ਪਾਤਸ਼ਾਹ ਪਹਿਲਾਂ ਮੈਂ ਸਿੱਖ ਲੈਂਦਾ, ਫਿਰ ਮੈਂ ਗਾ ਲਿਆ ਕਰੂੰਗਾ। ਇਹ ਬੜੀ ਵੱਡੀ ਗੱਲ ਹੈ ਮਨ ਮਨਾ ਲੈਣਾ ਵੀ ਮੈਂ ਸਿੱਖ ਲੂੰ, ਮੈਂ ਗਾ ਲੂੰ। ਸਾਨੂੰ ਕੋਈ ਆਖੇ ਫਲਾਣੀ ਕੀ ਸਿੱਖ ਲਾ, ਆਪਾਂ ਕਹਿੰਦੇ ਸਾਡਾ ਫੀਲਡ ਹੀ ਨਹੀਂ, ਮੈਂ ਕਿਉਂ ਸਿੱਖਾਂ, ਮੈਨੂੰ ਕੀ ਲੋੜ ਹੈ, ਨਾਲੇ ਮੇਰੀ ਤਾਂ ਉਮਰ ਲੰਘ ਗਈ। ਹੁਣ ਜੇ ਭਾਈ ਮਰਦਾਨਾ ਜੀ ਨੂੰ ਵੇਖੀਏ, ਦੋਨੋਂ ਬੱਚੇ ਵਿਆਹੇ ਹੋਏ ਆ, ਸਿੱਖਣ ਦੀ ਉਮਰ ਹੈ। ਪਰ ਇਹ ਸਾਡੀ ਸੋਚ ਹੈ, ਅਸੀਂ ਉਮਰਾਂ ਨੂੰ ਗਿਣਤੀਆਂ 'ਚ ਗਿਣਦੇ ਹਾਂ ਵੀ ਆਹ ਪਹਿਲਾਂ ਸਿੱਖ ਸਕਦੇ ਸੀ, ਹੁਣ ਨਹੀਂ ਸਿੱਖ ਸਕਦੇ। ਕਿਉਂ ਨਹੀਂ ਸਿੱਖ ਸਕਦੇ ਬਾਈ? ਬੁਢਾਪੇ ਤੱਕ ਬੰਦਾ ਪੜ੍ਹਦਾ ਰਹਿੰਦਾ, ਸਿੱਖਦਾ ਰਹਿੰਦਾ ਏ। ਸਿੱਖ ਦਾ ਅਰਥ ਹੀ ਸਾਰੀ ਜ਼ਿੰਦਗੀ ਸਿੱਖਣਾ ਏ। ਕਹਿੰਦਾ ਮਰਜ ਮੈਂ ਸਿੱਖ ਲੂੰਗਾ ਜੀ 5-7 ਦਿਨਾਂ 'ਚ। ਅਤੇ ਗੁਰੂ ਸਾਹਿਬ ਮੁਸਕਰਾ ਪਏ ਵੀ ਰਬਾਬ ਹੈ, ਕੋਈ ਢੋਲਕੀ ਨਹੀਂ ਹੈ ਵੀ 5-7 ਦਿਨਾਂ 'ਚ ਸਿੱਖ ਲਏਗਾ, ਵੀ ਕੋਈ ਹੱਥ 'ਚ ਲਾਈ ਜਾਣਾ ਸਾਰੇ ਪਾਸੇ। ਗੁਰੂ ਨਾਨਕ ਸਾਹਿਬ ਮਰਜ ਮੁਸਕਰਾਏ, ਕਹਿੰਦਾ ਮਰਜ ਮੈਨੂੰ ਸਮਾਂ ਦੇ ਦਿਓ, ਮੌਲਤ ਦੇ ਦਿਓ, ਮੈਂ 5-7 ਦਿਨਾਂ ਬਾਅਦ ਸਿੱਖ ਕੇ ਫਿਰ ਗਾ ਲਿਆ ਕਰੂੰਗਾ। ਸ੍ਰੀ ਨਾਨਕ ਬੋਲੇ ਮਨ ਭਾਵਨ, ਗੁਣ ਗਾਵਣ ਦੀਆ ਬੋਹਰ ਵਜਾਵਣ। ਸਤਿਗੁਰ ਕਿਰਪਾ ਦੇ ਘਰ ਵਿੱਚ ਆ ਕੇ ਕਹਿੰਦੇ ਮਰਦਾਨਿਆ ਤੈਨੂੰ ਗਾਉਣ ਦਾ ਗੁਣ ਦਿੱਤਾ ਨਹੀਂ ਅਸੀਂ ਨੇ। ਚੁੱਪ ਹੋ ਗਿਆ। ਗੁਣ ਤੁਹਾਡੇ ਕੋਲ ਕੋਈ ਵੀ ਹੋਵੇ, ਜੇ ਤੁਸੀਂ ਗੁਣ ਨੂੰ ਵਰਤਦੇ ਨਹੀਂ, ਅਭਿਆਸ ਨਹੀਂ ਕਰਦੇ, ਕਰੋਗੇ ਕੀ? ਗੱਡੀ ਚਲਾਉਣੀ ਸਿੱਖੀ ਹੋਈ ਹੈ ਅਤੇ 20 ਸਾਲਾਂ ਤੋਂ ਹੱਥ ਨਹੀਂ ਲਾਇਆ, ਤਾਂ ਫਿਰ ਕੀ ਉਡਾ ਲਓਗੇ, ਕੀ ਕਰੋਗੇ ਉਹਦਾ? ਕੋਈ ਕੰਮ ਸਿੱਖ ਲਓ, ਜਦੋਂ ਤੱਕ ਅਭਿਆਸ ਨਹੀਂ ਨਾ ਕਰਦੇ, ਉਹ ਨਿਕੰਮਾ ਹੋ ਜਾਂਦਾ। ਬੜੇ ਲੋਕਾਂ ਨੇ ਨੱਚਣਾ ਗਾਉਣਾ ਸਿੱਖਿਆ, ਭੰਗੜਾ ਸਿੱਖਿਆ, ਆਪਣੇ ਸਮੇਂ 'ਚ ਕੈਪਟਨ ਹੁੰਦੇ ਸੀ, ਅਤੇ ਅੱਜ ਜੇ ਕੋਈ ਆ ਕੇ ਮਾੜਾ ਨੱਚ ਕੇ ਵਿਖਾ ਦੇ, ਕਹਿੰਦਾ ਨਾ ਜੀ ਆਉਂਦਾ ਨਹੀਂ, ਹੁਣ ਤਾਂ ਬਹੁਤ ਸਮਾਂ ਹੋ ਗਿਆ। ਭਾਵ ਕੀ ਹੈ? ਅਭਿਆਸ ਨਹੀਂ ਕੀਤਾ। ਸਤਿਗੁਰ ਕਹਿੰਦੇ ਮਰਦਾਨਿਆ ਤੈਨੂੰ ਗੁਣ ਦੇ ਦਿੱਤਾ ਸੀ ਰਬਾਬ ਦਾ ਗੁਣ, ਸੁਣ ਕੇ ਚੁੱਪ ਹੋ ਗਏ। ਕਿਉਂ ਹੋਏ ਚੁੱਪ? ਵੀ ਗੁਣ ਤਾਂ ਬਾਬੇ ਨੇ ਬਖਸ਼ਿਆ ਸੀ, ਆਪਾਂ ਕਦੇ ਹੱਥ ਹੀ ਨਹੀਂ ਲਾਇਆ। ਆਖੋ ਸਤਨਾਮ, ਕਦੇ ਰਬਾਬ ਸਿੱਧੀ ਪੁੱਠੀ ਫੜ ਕੇ ਨਹੀਂ ਵੇਖੀ, ਅਤੇ ਗੁਣ ਕੀ ਕਰੂਗਾ ਜੀ? ਸਿੱਖ ਤੁਸੀਂ ਬੜਾ ਕੁਝ ਲਿਆ, ਲੈਂਗੁਏਜ, ਭਾਸ਼ਾ, ਜਿਹੜੇ ਮਰਜ਼ੀ ਦੇਸ਼ ਦੀ ਸਿੱਖ ਲਓ, ਸਿੱਖੀ ਕੀ ਕਰੂਗੀ ਜੇ ਕਦੇ ਬੋਲੀ ਉਹ ਨਾ? ਭੁੱਲ ਜਾਂਦੇ ਆ ਲੋਕ ਆਪਣੇ ਦੇਸ਼ਾਂ ਵਿੱਚ ਰਹਿ ਕੇ, ਨਾ ਦੂਜੇ ਦੇਸ਼ ਦੀ ਭਾਸ਼ਾ ਭੁੱਲ ਜਾਂਦੇ, ਜਿਹਨੇ ਬੋਲਣ ਨਾ ਵਰਤਣ। ਪਰ ਭਾਈ ਮਰਦਾਨੇ ਨੂੰ ਸਤਿਗੁਰਾਂ ਨੇ ਕਿਹਾ, ਸਿੱਖਾ ਤੇਰੇ ਕੋਲ ਗੁਣ ਵੀ ਹੈ 35 ਸਾਧ ਦਾ, ਤੈਨੂੰ ਰਬਾਬ ਵਜਾਉਣੀ ਕੁਝ ਦਿਨ ਕੁਝ ਮਹੀਨੇ ਪਹਿਲਾਂ ਅਸੀਂ ਆਪ ਸਿਖਾਈ ਸੀ। ਸੋ ਲੈ ਕਰ ਤੈਂ ਕੈਸੋ ਕੀਨੋ,
पूर्व आए जो हम ते लीना। भाई मरदाना सोची पै गया भी मैं सतगुरां नूं जवाब की देआं, इह बड़ियां मुहब्बत दीआं गल्लां ने। महाराज कहिंदे मरदाने आ जदों तैनूं गुण दित्ता सी रबाब दा उहदा तूं की कीता है, वरत्या सी कदे, बजाई सी कदे? कहिंदा ना। कहिंदा महाराज मैनूं ते वी याद नहीं वी गुण दित्ता कदों सी आखो सतनाम। हुण गल ही मुक गई जी, जदों याद ही नहीं वी दित्ता कदों सी मैनूं, ते फिर बजाउणा की है, सुनाउणा की है? गुरु साहब हस के कहिंदे मरदाने आ जिद्दण तूं आया सी पैसे लैण, मर्ज धी दा विआह ए, सतगुर कहिंदे जांदा जांदा गुण वी लै जी, पर मंगिया ना करी किसे तों, किते जाके फिर आखे जी मैं तुहाडी कुल दा हाँ, कृपा करके मैनूं इह दिओ जी, मैं तुहाडी कुल दे विच मंगण आउणा ए, मैं मरासी आ तुहाडी कुल दा। मर्ज कहिंदे हथ नहीं अड्डणे, जद लोड़ होवे साडे पिता तों जाके माया मंग लई, पर हथ ना अड्डी किसे कोल। याद आ गया, कहिंदा हाँ मर्ज तुसीं उस दिन कहा सी वी जा मरदाने आ तैनूं रबाब दा गुण दित्ता, पर इदां दा नहीं कुछ आउंदा। हुण सानूं कोई तुरे जांदे नूं आखे जा तैनूं सत्त बैंड दित्ते आ लैण, आ जाणगे जी। हुण कोई मैनूं तुरे जांदे नूं आखे वी जा भाई तैनूं पी आर दित्ती, सिटीजनशिप फलाणे देश दी आ जाऊगी, नहीं ना। पर हाँ जे आपणे सतगुर ते भरोसा ना, जे गुरू ने कहा दिन नूं रात ते रात है, निश्चा हुंदा बचन दा। बाणी की लिखदी है, जे को बचन कमावै संतन का सो गुर प्रसादी करियै। जिहड़ा गुरु प्यारे साधु दा बचन कमाउंदा है उह तर जांदा है भव सागर तों। ते भाई मरदाना बचन कमाउण वालियां चों सी। कहिंदा महाराज गुण ते आप जी ने बख्शता सी, बख्शिया किवें सी? सतगुरां सिर ते हथ रख के आखिया, कहिंदे जा तैनूं तंती साज रबाब दा गुण दित्ता। कल्ली रबाब नहीं, राग विद्या भी बख्शी। ਅਤੇ ਅੱਜ ਵੀ ਭਾਈ ਮਰਦਾਨਾ ਜੀ ਦੀ ਕੁੱਲ ਵਿੱਚ ਜਿਹੜਾ ਮਰਜ਼ੀ ਸਾਜ਼ ਲੈ ਆਓ, ਤੰਤੀ ਸਾਜ਼ ਲੈ ਆਓ, ਵਾਜਾ ਹਰਮੋਨੀਅਮ ਢੋਲਗੀ ਤਬਲਾ ਕੁਛ ਵੀ ਲੈ ਆਓ, ਸਭ ਵਜਾ ਲੈਂਦੇ ਆ ਅਤੇ ਵਜਾਉਣਗੇ ਵੀ ਘਰਾਂ ਦੇ ਵਿੱਚ। ਭਾਈ ਮਰਦਾਨਾ ਬੜਾ ਹੈਰਾਨ ਹੋਇਆ, ਖੁਸ਼ ਵੀ ਹੈ ਪਰ ਦੁੱਖ ਗਮ ਇੱਕ ਗੱਲ ਦਾ ਹੈ ਵੀ ਜਿਹੜਾ ਗੁਣ ਮਰਜ਼ ਨੇ ਦਿੱਤਾ ਮੈਂ ਤਾਂ ਕਦੇ ਉਹਦੇ ਬਾਰੇ ਖਿਆਲ ਵੀ ਨਹੀਂ ਆਇਆ। ਹੁਣ ਜਦੋਂ ਕਿਤੇ ਹੈ ਹੀ ਨਹੀਂ ਸੀ ਕੋਈ ਸੁਣਾਉਣ ਵਾਲਾ, ਵਜਾਉਣ ਵਾਲਾ, ਸਿੱਖਣ ਵਾਲਾ, ਅਤੇ ਵਜਾਉਣਾ ਕਿਹਦੇ ਨਾਲ ਬਹਿ ਕੇ ਸੀ? ਮਰਜ ਕਹਿੰਦੇ ਮਰਦਾਨਿਆਂ ਨੇਤਰ ਬੰਦ ਕਰਕੇ ਆਪਣਾ ਗੁਣ ਚਿਤਾਰ ਕੇ ਵੇਖ, ਤੇਰੇ ਕੋਲੇ ਗੁਣਾਂ ਦਾ ਖਜ਼ਾਨਾ ਹੈ। ਸੋਹਣਾ ਕਰਨਾ ਨਿਦ ਜੋ ਤੁਮ ਦੀਨੋ, ਸੋ ਤੋ ਮੈਂ ਕਿਤ ਖਰਚ ਨ ਕੀਨੋ। ਫਿਰ ਭਾਈ ਮਰਦਾਨਾ ਕਹਿੰਦਾ ਗਰੀਬ ਨਵਾਜ, ਜਿਹੜਾ ਗੁਣ ਆਪ ਜੀ ਨੇ ਮੈਨੂੰ ਬਖਸ਼ਿਆ ਸੀ ਨਾ, ਉਦੋਂ ਤੋਂ ਲੈ ਕੇ ਅੱਜ ਤੱਕ ਮੈਂ ਵਰਤਿਆ ਹੀ ਨਹੀਂ, ਕਿਤੇ ਖਰਚੇ ਹੀ ਨਹੀਂ ਹੈ ਕਿਤੇ। ਪੂਜੀ ਤੁਹਾਡੇ ਕੋਲ ਹੋਵੇ, ਕਿਸੇ ਨੇ ਮਾਇਆ ਦਿੱਤੀ ਆ ਵੀ ਆਹ ਚੱਕ ਐਸ਼ਾਂ ਕਰ, ਜੇ ਲਿਜਾ ਕੇ ਸਿਰਾਣੇ ਥੱਲੇ ਰੱਖ ਲਈ ਮਾਇਆ ਫਿਰ ਕੀ ਫਾਇਦਾ, ਕੋਈ ਸੁੱਖ ਆਊਗਾ? ਡਾਕਟਰ ਨੇ ਦਵਾਈ ਦਿੱਤੀ ਆ ਵੀ ਇਹਨੂੰ ਦੋ ਟਾਈਮ ਲਿਆ ਕਰ, ਤਿੰਨ ਟਾਈਮ ਲਿਆ ਕਰ, ਪਰਹੇਜ਼ ਰੱਖਿਆ ਕਰ, ਮੈਂ ਲਿਆ ਕੇ ਸਿਰਾਣੇ ਥੱਲੇ ਰੱਖ ਲਈ ਠੀਕ ਹੋ ਜੂੰਗਾ ਜੀ? ਨਹੀਂ ਨਾ। ਗੁਰੂ ਸਾਹਿਬ ਕਹਿੰਦੇ ਮਰਦਾਨਿਆਂ ਗੁਣ ਕਿੱਥੇ? ਕਹਿੰਦਾ ਮਰਜ਼ ਗੁਣ ਤਾਂ ਹਿਰਦੇ 'ਚ ਹੀ ਹੈ, ਪਰ ਜਿਸ ਦਿਨ ਦਾ ਤੁਸੀਂ ਕਿਹਾ ਮੈਂ ਤਾਂ ਕਦੇ ਕਿਤੇ ਵਰਤਿਆ ਹੀ ਨਹੀਂ ਜੀ, ਵਜਾ ਕੇ ਵੀ ਨਹੀਂ ਵੇਖਿਆ ਕਿਤੇ ਵੀ, ਚਲੋ ਚੈੱਕ ਹੀ ਕਰ ਲਈਏ ਵੀ ਗੁਣ ਚੱਲਦਾ ਵੀ ਹੈ, ਕੰਮ ਆਉਂਦਾ ਵੀ ਹੈ ਕਿ ਨਹੀਂ। ਮਰਜ ਬਹੁਤ ਹੱਸੇ ਜੰਗਲਾਂ 'ਚ ਬੈਠੇ, ਕਹਿੰਦੇ ਵਾਹ ਮਰਦਾਨੇ ਆ ਭਾਈ, ਤੂੰ ਵੀ ਫਿਰ ਰੱਬ ਵਰਗਾ ਹੀ ਹੈ। ਰੱਬ ਵਰਗਾ ਮਤਲਬ ਪ੍ਰੇਮ ਵਾਲਾ ਹੀ ਹੈ, ਬੇਪਰਵਾਹ ਹੀ ਹੈ। ਅਤੇ ਭਾਈ ਮਰਦਾਨੇ ਨੇ ਸਤਿਗੁਰ ਕਹਿੰਦੇ ਚੰਗਾ ਫਿਰ ਅੱਜ ਵਜਾ ਕੇ ਵਿਖਾ, ਜੇ ਗੁਣ ਨਹੀਂ ਵਰਤਿਆ ਨਾ ਉਹ ਚੰਗਾ ਹੀ ਹੋਇਆ, ਕਿਉਂਕਿ ਉਦੋਂ ਵਰਤਣ ਦਾ ਸਮਾਂ ਨਹੀਂ ਸੀ। ਸ੍ਰੀ ਗੁਰ ਭਨੇ ਨਾ ਬਚਨ ਹਟਾਵੋ, ਹੋਰ ਤੇ ਆਨ ਰਬਾਬ ਵਜਾਵੋ। ਪਰ ਭਾਈ ਮਰਦਾਨਾ ਹੱਥ ਜੋੜੀ ਤੇ ਸਤਿਗੁਰਾਂ ਦੇ ਸਾਹਮਣੇ ਖੜੇ ਆ, ਹਿੰਮਤ ਨਹੀਂ ਪੈਂਦੀ ਰਬਾਬ ਲਿਆਉਣ ਦੀ। ਹੁਣ ਅਣਜਾਣ ਬੰਦੇ ਨੂੰ ਕੋਈ ਆਖੇ ਵੀ ਆ ਚਾਬੀ ਚੁੱਕ ਤੇ ਗੱਡੀ ਬੈਗ ਲਾ, ਪੈਰ ਹੀ ਕੰਬੀ ਜਾਂਦੇ ਆ ਵੀ ਮੈਂ ਤੇ ਕਦੇ ਚਲਾਈ ਨਹੀਂ, ਉਦਾਂ ਸਲਫ ਮਾਰਨੀ ਮੈਨੂੰ ਆਉਂਦੀ, ਗੇਅਰ ਪਾਉਣਾ ਆਉਂਦਾ, ਪਰ ਰੋਡ ਤੇ ਕਿਵੇਂ ਚਲਾਵਾਂ? ਬਸ ਅੱਜ ਇਹੀ ਸਮਝ ਲਓ, ਭਾਈ ਮਰਦਾਨੇ ਨੇ ਜ਼ਿੰਦਗੀ ਵਿੱਚ ਕਦੇ ਰਬਾਬ ਨੂੰ ਹੱਥ ਲਾਇਆ ਹੀ ਨਹੀਂ, ਸਤਿਗੁਰ ਕਹਿੰਦੇ ਰਬਾਬ ਲੈ ਕੇ ਆ। ਜਦੋਂ ਮਰਜ ਕਹਿਣਗੇ ਫਲਾਣਾ ਸ਼ਬਦ ਗਾ, ਧੁਨ ਲਾ, ਆਲਾ ਦੁਆਲੇ ਵੇਖੀ ਜਾਣਾ ਵੀ ਵੱਜੂ ਕਿਹੜੇ ਪਾਸੇ, ਸਿੱਖੀ ਨਹੀਂ ਨਾ ਕਿਸੇ ਤੋਂ। ਪਰ ਗੁਰੂ ਦੇ ਬਚਨ 'ਤੇ ਭਰੋਸਾ ਬਹੁਤ ਵੱਡਾ ਏ, ਇਸੇ ਕਰਕੇ ਸਤਿਗੁਰ ਕਹਿੰਦੇ ਜਾ ਮਰਦਾਨੇ ਆ, ਬੈਠਾ ਕੀ ਕਰਦਾ, ਥੋੜ੍ਹਾ ਟੁੱਟ ਕੇ ਪਏ, ਰਬਾਬ ਲੈ ਕੇ ਆ, ਵਜਾ ਕੇ ਵਿਖਾ ਸਾਨੂੰ। ਫਿਰ ਸੋਚਦਾ ਵੀ ਰਬਾਬ ਲਿਆਉਣੀ ਕੋਈ ਔਖੀ ਗੱਲ ਨਹੀਂ, ਮੰਗ ਮੁੰਗ ਲੈ ਆਵਾਂਗੇ ਕਿਸੇ ਤੋਂ, ਬਥੇਰੇ ਲੋਕ ਬੈਠੇ ਆ, ਜੇ ਬਾਬੇ ਨੇ ਕਿਹਾ ਵਜਾ ਕੇ ਵਿਖਾ, ਜੇ ਵੱਜਿਆ ਹੀ ਨਾ ਕੁਛ, ਨਿਕਲੀ ਨਾ ਆਵਾਜ਼ ਕੋਈ, ਫਿਰ ਗੁਰੂ ਸਾਹਿਬ ਨਾਰਾਜ਼ ਹੋਣ।
ਸਤਿਗੁਰਾਂ ਦੂਜੀ ਵਾਰ ਆਖਿਆ ਕਹਿੰਦੇ ਮਰਦਾਨਿਆ ਉੱਠ ਸ਼ਹਿਰ ਜਾ ਛੇਤੀ ਰਬਾਬ ਲੈ ਕੇ ਆ ਜਾ ਸੁਣਤ ਉੱਠਿਓ ਪੂਰਨ ਮਰਦਾਨਾ ਖੋਜਨ ਹਿਤਗਾ ਔਰ ਸਲਤਾਨਾ ਆਖਿਰਕਾਰ ਭਾਈ ਮਰਦਾਨਾ ਸਤਿਗੁਰਾਂ ਦਾ ਬਚਨ ਮਨ ਉੱਠ ਪਿਆ ਸੁਲਤਾਨਪੁਰ ਦੀ ਗਲੀ ਗਲੀ ਪੁੱਛਦਾ ਫਿਰਦਾ ਇੱਥੇ ਕੋਈ ਰਬਾਬੀ ਹੈ ਰਬਾਬ ਵਜਾਉਣ ਵਾਲਾ ਅੱਗੇ ਤਾਂ ਸਿੱਖ ਪੰਥ ਵਿੱਚ ਰਾਗੀ ਸ਼ਬਦ ਬਹੁਤ ਘੱਟ ਪ੍ਰਚਲਿਤ ਸੀ ਰਬਾਬੀ ਸ਼ਬਦ ਪ੍ਰਚਲਿਤ ਸੀ ਹਰਿਮੰਦਰ ਸਾਹਿਬ ਸੱਚਖੰਡ ਸਾਹਿਬ ਦਾ ਬਿਊਰਾ ਪੜ੍ਹ ਕੇ ਵੇਖੋ ਸੁਨਹਿਰੀ ਕਿਤਾਬ ਸੱਚਖੰਡ ਸਾਹਿਬ ਦਾ ਇਤਿਹਾਸ ਹੈ ਉਹ 'ਚ ਤੁਹਾਨੂੰ ਜ਼ਿਆਦਾਤਰ ਰਬਾਬੀ ਸ਼ਬਦ ਮਿਲਣਾ ਕਿਉਂਕਿ ਰਬਾਬ ਨਾਲ ਕੀਰਤਨ ਹੁੰਦਾ ਸੀ ਸਾਡੇ ਗੁਰੂ ਸਾਹਿਬ ਵੀ ਰਬਾਬਾਂ ਨਾਲ ਕਰਦੇ ਸੀ ਇਹ ਹਾਰਮੋਨੀਅਮ 'ਤੇ ਬੜੇ ਸਮੇਂ ਬਾਅਦ ਆਇਆ ਉਹ ਤੋਂ ਬਾਅਦ ਹਾਰਮੋਨੀਅਮ ਵਾਲੇ ਸਾਧੂ ਆ ਗਏ ਉੱਧਰ ਕੰਮ ਚੱਲ ਪਿਆ ਪਰ ਪਹਿਲਾਂ ਸੀ ਅਸਲ ਰਬਾਬ ਇਹ ਰਬਾਬ ਉਹੀ ਹੈ ਜੋ ਭਾਈ ਮਰਦਾਨਾ ਜੀ ਨੇ ਵਜਾਈ ਅਤੇ ਉਹ ਤੋਂ ਬਾਅਦ ਸਿੱਖ ਪੰਥ 'ਚ ਅੱਜ ਤੱਕ ਵੱਜਦੀ ਆਈ ਤੰਤੀ ਸਾਜ ਬੇਸ਼ੱਕ ਅਲੋਪ ਹੋ ਗਈ ਸੀ ਅੱਜ ਵਕਤ ਨਾਲ ਫਿਰ ਜਾਗਰੂਕ ਹੋ ਗਏ ਸਿੱਖ ਫਿਰ ਉਸੇ ਲਾਈਨ 'ਤੇ ਆ ਗਏ ਆ ਕਿਰਪਾ ਗੁਰੂ ਦੀ ਹੋ ਗਈ ਭਾਈ ਮਰਦਾਨਾ ਉੱਠਿਆ ਗਲੀ ਗਲੀ ਪੁੱਛਦਾ ਫਿਰਦਾ ਵੀ ਇੱਥੇ ਰਬਾਬ ਵਾਲਾ ਕੌਣ ਹੈ ਕਹਿੰਦੇ ਨਾ ਜੀ ਇੱਥੇ ਤਾਂ ਕੋਈ ਹੈ ਨਹੀਂ ਅੱਗੇ ਜੇ ਪਠਾਣਾਂ ਦੇ ਘਰਾਂ 'ਚ ਪਤਾ ਕਰੋ ਜਾ ਕੇ ਹੁਣ ਰਬਾਬ ਵਜਾਉਣ ਵਾਲਾ ਲੱਭਦਾ ਹੀ ਨਹੀਂ ਜੀ ਕੋਈ ਜਿਹੜੀ ਚੀਜ਼ ਵਜਾਉਣੀ ਔਖੀ ਹੈ ਉਹਦੇ ਤੁਹਾਨੂੰ ਬਹੁਤ ਘੱਟ ਲੋਕ ਮਿਲਣਗੇ ਵਜਾਉਣ ਵਾਲੇ ਅਤੇ ਜਿਹੜੀ ਚੀਜ਼ ਸੌਖੀ ਆ ਉਹ ਘਰ ਘਰ ਜਿਹਨੂੰ ਮਰਜ਼ੀ ਛੇੜਦਾ ਉਹੀ ਚੱਕੀ ਫਿਰਦਾ ਮੈਂ ਵੀ ਵਜਾ ਲੈਂਦਾ ਜੀ ਮੈਨੂੰ ਵੀ ਆਹ ਵੀ ਆਉਂਦਾ ਕਰਨਾ ਮੈਨੂੰ ਆਹ ਵੀ ਕਰਨਾ ਆਉਂਦਾ ਭਾਈ ਮਰਦਾਨਾ ਜੀ ਸੁਲਤਾਨਪੁਰ ਦੀ ਗਲੀ ਗਲੀ ਫਿਰੇ ਪਰ ਕਿਸੇ ਰਬਾਬੀ ਦਾ ਘਰ ਨਾ ਮਿਲਿਆ ਪਰ ਮਰਜ਼ ਕਹਿੰਦੇ ਰਬਾਬ ਲੈ ਕੇ ਆਉਂਦੀ ਲੈ ਕੇ ਆ ਵਜਾ ਕੇ ਵਿਖਾ ਘੁੰਮਦੇ ਰਹੇ ਗਲੀ ਗਲੀ ਉਹ ਕਿੱਡਾ ਨਿਸ਼ਚਾ ਸਿੱਖ ਦਾ ਹੋਣਾ ਜਿਹਨੂੰ ਆਪਣੇ ਸਤਿਗੁਰ 'ਤੇ ਐਡਾ ਵਿਸ਼ਵਾਸ ਆ ਭਰੋਸਾ ਵੀ ਜੇ ਗੁਰੂ ਨੂੰ ਕਿਹਾ ਤਾਂ ਮੈਂ ਜਵਾਬ ਨਹੀਂ ਦੇਣਾ ਇੱਕ ਗਲੀ ਘੁੰਮ ਕੇ ਕਹਿ ਸਕਦੇ ਸੀ ਮਰਜ਼ ਇੱਥੇ ਤਾਂ ਹੈ ਹੀ ਨਹੀਂ ਲੋਕ ਕਹਿੰਦੇ ਆ ਫਿਰ ਮੈਥੋਂ ਤਾਂ ਨਹੀਂ ਜਾਇਆ ਜਾਣਾ ਜੇ ਆਪਣੇ ਵਰਗਾ ਹੁੰਦਾ ਤਾਂ ਸ਼ਾਇਦ ਆ ਹੀ ਕੁਛ ਕਰਦਾ ਪਰ ਭਾਈ ਮਰਦਾਨਾ ਜੀ ਨੂੰ ਆਪਣੇ ਸਤਿਗੁਰ 'ਤੇ ਇੰਨਾ ਭਰੋਸਾ ਕਹਿੰਦੇ ਕਈ ਗਲੀਆਂ 'ਚੋਂ ਪੁੱਛਿਆ ਆਖਿਰਕਾਰ ਕਿਸੇ ਨੇ ਆਖਿਆ ਵੀ ਪਠਾਣਾਂ ਦੇ ਘਰਾਂ ਕੋਲ ਜਾਊਂਗੇ ਨਾ ਜਿਹੜੇ ਵੱਡੇ ਸਰਦਾਰ ਪਠਾਣ ਨੇ ਉਹ ਮਿਊਜ਼ਿਕ ਸੁਣਨ ਦੇ ਆਦੀ ਸ਼ੌਂਕ ਆ ਉਹਨਾਂ ਨੂੰ ਅੱਗੇ ਰਾਜੇ ਮਹਾਰਾਜਿਆਂ ਨੂੰ ਬੜੇ ਸ਼ੌਂਕ ਹੁੰਦੇ ਸੀ ਉਹ ਆਪਣੇ ਦਰਬਾਰ ਵਿੱਚ ਰਾਗ ਦਰਬਾਰ ਕਰਾਉਂਦੇ ਹੁੰਦੇ ਸੀ ਕੀਰਤਨ ਦਰਬਾਰ ਕਰਾਉਣੇ ਉਹਨਾਂ ਨੇ ਗੀਤ ਸੰਗੀਤ ਸੁਣਨੇ ਕਵੀ ਦਰਬਾਰ ਕਰਾਉਣੇ ਹੁਣ ਇਸੇ ਸੁਲਤਾਨਪੁਰ ਦੀ ਪਾਵਨ ਧਰਤੀ 'ਤੇ ਇੱਕ ਪਠਾਣ ਰਹਿੰਦਾ ਸੀ ਮੁਸਲਮਾਨ ਉਹਨੂੰ ਨਾ ਰਾਗਾਂ ਦਾ ਬੜਾ ਸ਼ੌਂਕ ਸੀ ਕੋਈ ਰਬਾਬੀ ਮਿਲਦਾ ਉਹਨੂੰ ਉਹਨੇ ਮਾਇਆ ਦੇਣੀ ਜਿਹਨੇ ਸੋਹਣੀ ਰਬਾਬ ਵਜਾਉਣੀ ਸੋਹਣੇ ਗੀਤ ਸੰਗੀਤ ਗਾਉਣੇ ਰੱਬ ਦੀ ਧੁਨ ਸੁਣਾਉਣੀ ਉਹਨੇ ਖੁਸ਼ ਹੋ ਕੇ ਨਾ ਉਹ ਤੋਂ ਮਾਇਆ ਵਾਰ ਕੇ ਕਹਿਣੀ ਜਾ ਤੈਨੂੰ ਅੱਜ ਇਹ ਦਿੱਤਾ ਭਾਈ ਮਰਦਾਨਾ ਚੱਲਦਾ ਚੱਲਦਾ ਉਸ ਪਾਸੇ ਆ ਗਿਆ ਵੇਖਿਆ ਪਠਾਣ ਬੈਠਾ ਉੱਚੀ ਥਾਂ 'ਤੇ ਉਹਦੇ ਕੋਲ ਇੱਕ ਰਬਾਬੀ ਬੈਠਾ ਰਬਾਬ 'ਤੇ ਆਪਣੀਆਂ ਧੁਨਾਂ ਗਾਉਂਦਾ ਉਹ ਕੋਈ ਵੀ ਧੁਨ ਹੋ ਸਕਦੀ ਗੀਤਾਂ ਦੀ ਹੋ ਸਕਦੀ ਹੈ ਇਸਲਾਮ ਦੀ ਹੋ ਸਕਦੀ ਹੈ ਵੈਸੇ ਤਾਂ ਇਸਲਾਮ ਦੇ ਵਿੱਚ ਰਾਗ ਨੂੰ ਗਾਉਣਾ ਪਾਪ ਮੰਨਿਆ ਜਾਂਦਾ ਕਦੇ ਸੁਣਿਓ ਆਉਣ ਵਾਲੇ ਸਮੇਂ 'ਚ ਸਾਰੇ ਪ੍ਰਸੰਗ ਆਉਣਗੇ ਇਸਲਾਮ ਦੇ ਲੋਕ ਕਹਿੰਦੇ ਸੀ ਰਾਗ ਗਾਉਣਾ ਮਹਾਂਪਾਪ ਆ ਅਤੇ ਗੁਰੂ ਨਾਨਕ ਸਾਹਿਬ ਨੇ ਰਾਗ ਦੀ ਦਾਤ ਅਤੇ ਰਬਾਬ ਦੀ ਦਾਤ ਬਖਸ਼ੀ ਉਹ ਮੁਸਲਮਾਨ ਨੂੰ ਆਖੋ ਸਤਨਾਮ ਲੋਕ ਕਹਿੰਦੇ ਮਾੜਾ ਅਤੇ ਸਤਿਗੁਰਾਂ ਨੇ ਉਹ ਰਾਗ ਭਾਈ ਮਰਦਾਨੇ ਨੂੰ ਬਖਸ਼ਿਆ ਜਿਹੜੇ ਮੁਸਲਮਾਨਾਂ ਦੀ ਕੁੱਲ 'ਚੋਂ ਸੀ ਅੱਜ ਲੱਭਦੇ ਲੱਭਦੇ ਆਏ ਚੁੱਪ ਚੁਪੀ ਅਤੇ ਭਾਈ ਮਰਦਾਨਾ ਜੀ ਪਿੱਛੇ ਖੜ੍ਹੇ ਵੇਖਦੇ ਵੀ ਰਬਾਬ ਦੀ ਆਵਾਜ਼ ਬੜੀ ਸੋਹਣੀ ਹੈ ਮੇਰੇ ਬਾਬੇ ਨੇ ਤਾਂ ਹੀ ਉਹ ਮੰਗਾਈ ਹੈ ਅੱਜ ਵੀ ਕਿਤੇ ਯੂਟਿਊਬ 'ਤੇ ਸਰਚ ਕਰਕੇ ਵੇਖਿਓ ਰਬਾਬ ਮਿਊਜ਼ਿਕ ਤੁਹਾਨੂੰ ਪਤਾ ਲੱਗ ਜਾਣਾ ਉਹਦੀਆਂ ਧੁਨਾਂ ਕਿਹੋ ਜਿਹੀਆਂ ਜਦੋਂ ਤੰਤੀ ਸਾਜ ਵੱਜਦਾ ਨਾ ਦਿਲ ਨੂੰ ਝੰਝੋੜਦਾ ਏ ਨਿਚੋੜਦਾ ਏ ਸੁਰ 'ਤੇ ਕਾਗਰ ਹੋ ਜਾਂਦੀ ਹੈ ਭਾਈ ਮਰਦਾਨੇ ਨੇ ਕਈਆਂ ਨੂੰ ਪੁੱਛਿਆ ਕਹਿੰਦੇ ਇਹੀ ਰਬਾਬੀ ਹੈ ਮਸ਼ਹੂਰ ਹੈ ਪਰ ਜਿਹੜਾ ਬੰਦਾ ਮਸ਼ਹੂਰ ਹੋਵੇ ਜੀ ਛੇਤੀ ਪੱਲਾ ਨਹੀਂ ਫੜਾਉਂਦਾ ਹੁੰਦਾ ਛੇਤੀ ਉਹ ਕਿਸੇ ਆਮ ਅਨਾੜੀ ਬੰਦੇ ਨਾਲ ਗੱਲਬਾਤ ਕਰਦਾ ਹੁੰਦਾ ਨਹੀਂ ਢਾਡੀ ਗਾਵ ਹੈ ਅਗਰ ਪਠਾਨਾ ਫੇਰ ਤਾਂ ਬੈਸ ਗਇਓ ਭਾਈ ਮਰਦਾਨਾ ਉਸੇ ਦਰਬਾਰ 'ਚ ਬਹਿ ਗਿਆ ਜਿੱਥੇ ਕੁਝ ਢਾਡੀ ਖੜ੍ਹੇ ਹੋ ਕੇ ਰਬਾਬ ਲੈ ਕੇ ਨਾਲ ਢੱਡ ਵਜਾਉਂਦੇ ਆ ਕਿਉਂਕਿ ਰਬਾਬ ਦਾ ਅਤੇ ਢੱਡ ਸਰੰਗੀ ਇਹ ਬਾਅਦ ਦੀਆਂ ਗੱਲਾਂ ਨੇ ਢੱਡ ਦਾ ਬਹੁਤ ਵੱਡਾ ਸੁਮੇਲ ਹੈ ਫਿਰ ਆਈ ਸਰੰਗੀ ਫਿਰ ਉਹ ਵੱਜਣੀ ਸ਼ੁਰੂ ਹੋ ਗਈ ਰਬਾਬ ਫਿਰ ਵੱਜਦੀ ਰਹੀ ਅੱਜ ਤਾਂ ਜ਼ਮਾਨਾ ਇਹੋ ਜਿਹਾ ਆ ਗਿਆ ਵੀ ਰਬਾਬ ਵਾਲੇ ਪਾਸੇ ਤੁਰਦਾ ਹੀ ਕੋਈ ਨਹੀਂ ਤਾਊਸ ਵਜਾਉਂਦਾ ਕੋਈ ਨਹੀਂ ਕਿਉਂਕਿ ਇਹ ਬਹੁਤ ਔਖੀ ਵਿੱਦਿਆ ਇਹਨੂੰ ਸਿੱਖਣ ਵਾਸਤੇ 4-5 ਸਾਲ ਅੱਜ ਵੀ ਲੱਗਦੇ ਆ ਅਤੇ ਹਰੇਕ ਬੰਦਾ ਕਹਿੰਦਾ ਮੈਂ ਸੌਖਾ ਜਿਹਾ ਸਿੱਖਾਂ ਅਤੇ ਛੇਤੀ ਕਮਾਵਾਂ ਕੀ ਕੰਮ ਹੈ ਅੱਜ ਦੱਸੋ ਜੀ ਕਿੰਨੇ ਕਿੰਨੇ ਸਾਡੇ ਜਿਹੜਾ ਆਖੇ ਮੈਂ ਗੁਰਬਾਣੀ ਦੀ ਸ਼ੁੱਧ ਸੰਥਿਆ ਕਰਾਂ ਅਤੇ ਫਿਰ ਸਹਿਜ ਪਾਠ ਕਰਾਂ ਫਿਰ ਕਰਾਂ ਬੰਦਗੀ ਨਾ ਸਾਰੀ ਜਿਹਨੂੰ ਮਰਜ਼ੀ ਪੁੱਛੋ ਉਹ ਕਹਿੰਦੇ ਯਾਰ ਕੰਮ ਹੀ ਬੜਾ ਵਧੀਆ 4 ਪੈਸੇ ਤੋਂ ਵੱਧ ਮਿਲ ਜਾਂਦੇ ਆ ਕੰਮ ਕਰਨਾ ਵੀ ਕੁਛ ਨਹੀਂ ਲੋਕ ਬਾਬਾ ਜੀ ਬਾਬਾ ਜੀ ਕਰਦੇ ਆ
ਕੀਰਤਨ ਵਾਲੇ ਪਾਸੇ ਚਾਰ ਕੁ ਸ਼ਬਦ ਕੱਢੋ, ਜਿੱਥੇ ਮਰਜ਼ੀ ਬਹਿ ਜਾਓ ਦੁਨੀਆ ਅੱਗੇ ਪਿੱਛੇ ਤੁਰੀ ਫਿਰਦੀ ਹੈ। ਸਿੱਖਣਾ ਕਿਹਨੇ ਹੈ? ਕਿਉਂਕਿ ਅੱਜ ਸੌਖਾ ਬਹੁਤ ਹੋ ਗਿਆ, ਈਜ਼ੀ ਵੇ ਟੂ ਮਨੀ ਹੈ। ਪਰ ਉਹਨਾਂ ਸਮਿਆਂ ਦੇ ਵਿੱਚ ਗੁਣ ਦੀ ਪਰਖ ਸੀ, ਕੇਵਲ ਕੁਆਲਿਟੀ ਸੀ ਗੁਣ ਦੀ। ਭਾਈ ਮਰਦਾਨਾ ਜਦੋਂ ਬੈਠਾ ਨਾ, ਬੜਾ ਹੈਰਾਨ ਹੋਇਆ, ਕਿਉਂਕਿ ਢਾਡੀਆਂ ਨੇ ਜਦੋਂ ਵਾਰਾਂ ਗਾਈਆਂ ਨਾ ਰਬਾਬ ਨਾਲ ਢੱਡ ਵਜਾ ਕੇ, ਭਾਈ ਮਰਦਾਨੇ ਦਾ ਜੀ ਨਾ ਕੀਤਾ ਉੱਠ ਕੇ ਜਾਣ ਨੂੰ। ਸੋਚਿਆ ਚੱਲ ਸੁਣ ਤੇ ਲਵਾਂ, ਬਹਿ ਕੇ ਚੰਗੀ ਚੀਜ਼ ਚੱਲਦੀ ਹੈ। ਉਹ ਸੁਣ ਤਾਂ ਵੀ ਰਹੇ ਸੀ ਵੀ ਵਜਾਉਣੀ ਆਪਾਂ ਨੂੰ ਵੀ ਪੈਣੀ ਆ, ਆਖੋ ਸਤਨਾਮ, ਵੇਖ ਤੇ ਲਈਏ ਵੱਜਦੀ ਕਿਵੇਂ ਹੈ, ਜੇ ਆਪ ਵਜਾਈ ਨਹੀਂ ਵਜਾਉਂਦਾ ਤਾਂ ਵੇਖ ਲਈਏ। ਬੜੀ ਦੇਰ ਤੱਕ ਭਾਈ ਮਰਦਾਨਾ ਬੈਠੇ ਰਹੇ। ਉਹਦੇ ਬੈਠਣ ਦਾ ਦੂਜਾ ਕਾਰਨ ਇਹ ਵੀ ਸੀ ਵੀ ਜੇ ਇਹ ਨਵਾਬ ਉੱਠ ਕੇ ਇੱਧਰ ਉੱਧਰ ਹੋਵੇ ਤਾਂ ਮੈਂ ਢਾਡੀ ਨਾਲ ਗੱਲ ਕਰਾਂ, ਵੀ ਰਬਾਬ ਦੇਂਗਾ ਧਾਰੀ। ਭਾਈ ਮਰਦਾਨਾ ਇਸੇ ਤਾਕ 'ਚ ਬੈਠੇ ਰਹੇ, ਪਿਛਲੇ ਪਾਸੇ ਭੀੜ ਤੋਂ ਪਿੱਛੇ ਬੈਠੇ। ਪਰ ਉਦੋਂ ਲੋਕਾਂ ਦੀ ਆਵਾਜ਼ ਬਹੁਤ ਉੱਚੀ ਹੁੰਦੀ ਸੀ, ਬਹੁਤ ਉੱਚੀ। ਅਤੇ ਅੱਜ ਆਵਾਜ਼ਾਂ ਕੀ ਨੇ? ਆ ਜਿਹੜੇ ਪਿੱਛੇ ਬੈਠੇ ਨੇ, ਕਿਸੇ ਨੂੰ ਨਹੀਂ ਪਤਾ ਵੀ ਅਸੀਂ ਅੱਗੇ ਬੋਲ ਕੀ ਰਹੇ, ਨਾ ਖੁਰਾਕਾਂ ਨਾ ਆਵਾਜ਼ਾਂ। ਅੱਗੇ ਤਾਂ ਜਦ ਕਿਸੇ ਨੇ ਗਾਉਣਾ, ਬੜੀ ਦੂਰ ਦੂਰ ਡੇਢ ਡੇਢ ਮਾਈਲ ਤੱਕ ਆਵਾਜ਼ ਜਾਂਦੀ ਸੀ। ਢਾਡੀ ਜਦ ਗਾਉਂਦੇ ਸੀ, ਬੜੀ ਉੱਚੀ ਉੱਚੀ ਸੁਣਦੇ ਹੁੰਦੇ ਸੀ। ਭਾਈ ਮਰਦਾਨਾ ਪਿੱਛੇ ਬੈਠਾ ਨੇਤਰ ਬੰਦ ਕਰਕੇ ਬੜਾ ਆਨੰਦ ਮਾਣਦਾ, ਉਹਨੂੰ ਰਬਾਬ ਦੀਆਂ ਧੁਨਾਂ ਨਚਾ ਰਹੀਆਂ ਨੇ ਸੁਰਤ ਨੂੰ। ਆਖਿਰਕਾਰ ਰਬਾਬ ਬੰਦ ਹੋਈ, ਢਾਡੀਆਂ ਨੇ ਵਾਰਾਂ ਬੰਦ ਕੀਤੀਆਂ, ਨਵਾਬ ਨੇ ਉਹਨਾਂ ਨੂੰ ਖੁਸ਼ੀ ਨਾਲ ਮਾਇਆ ਦਿੱਤੀ ਹੈ, ਇਨਾਮ ਦਿੱਤਾ ਏ ਦੋਹਰਾ। ਜਬ ਪਠਾਨ ਨਿਜ ਘਰ ਗਇਓ, ਮਰਦਾਨਾ ਬਚ ਪ੍ਰਾਹੀ। ਜਿਸ ਵੇਲੇ ਪਠਾਨ ਉੱਠੇ ਨੇ ਇਨਾਮ ਦੇ ਕੇ, ਮਾਇਆ ਦੇ ਕੇ, ਢਾਡੀਆਂ ਰਬਾਬੀਆਂ ਨੂੰ ਉੱਠ ਕੇ ਆਪਣੇ ਘਰ ਨੂੰ ਆ ਗਏ, ਅਤੇ ਭਾਈ ਮਰਦਾਨਾ ਜੀ ਨੇ ਵੇਖਿਆ ਵੀ ਹੁਣ ਢਾਡੀ ਇਕੱਲੇ ਹੀ ਬੈਠੇ। ਭੱਜ ਕੇ ਕੋਲੇ ਆਏ, ਨਮਸਕਾਰ ਕੀਤੀ, ਸਲਾਮ ਕੀਤੀ ਉਹਨਾਂ ਨੂੰ, ਬੜੇ ਖੁਸ਼ ਹੋਏ। ਕਹਿੰਦੇ ਕਿੱਥੋਂ ਆਏ? ਕਹਿੰਦੇ ਜੀ ਮੈਨੂੰ ਕਿਸੇ ਫਕੀਰ ਸਾਧੂ ਨੇ ਭੇਜਿਆ। ਪਰ ਭਾਈ ਮਰਦਾਨੇ ਨੂੰ ਇਹ ਵੀ ਪਤਾ ਸੀ ਵੀ ਜੇ ਫਕੀਰ ਦਾ ਨਾਂ ਦੱਸ ਤਾਂ ਇਹਨਾਂ ਜਵਾਬ ਦੇ ਦੇਣਾ, ਆਖੋ ਸਤਨਾਮ, ਕਿਉਂਕਿ ਗੁਰੂ ਸਾਹਿਬ ਮੋਦੀਖਾਨੇ ਕਰਕੇ ਮਸ਼ਹੂਰ ਹਨ, ਸਮੇਂ ਦੇ ਨਵਾਬ ਕਰਕੇ ਲੋਕਾਂ ਨੇ ਸਤਿਗੁਰਾਂ ਨੂੰ ਬੜਾ ਕੁਝ ਬੋਲਿਆ, ਕੋਈ ਕਮਲਾ, ਕੋਈ ਝੱਲਾ, ਕੋਈ ਕੁਛ ਬੋਲਦਾ ਸੀ। ਇਸ ਕਰਕੇ ਭਾਈ ਮਰਦਾਨਾ ਜੀ ਨੇ ਨਾਂ ਨਹੀਂ ਦੱਸਿਆ, ਕਿਉਂਕਿ ਉਹ ਜਾਣਦਾ ਵੀ ਜਿਹੜਾ ਗੁਰੂ ਦੇ ਨੇੜੇ ਜਾਊ, ਗੁਰੂ ਦੀ ਕਦਰ ਉਹੀ ਜਾਣ ਸਕਦਾ। ਉਹਨਾਂ ਢਾਡੀਆਂ ਨੂੰ, ਰਬਾਬੀਆਂ ਨੂੰ ਭਾਈ ਮਰਦਾਨਾ ਕਹਿੰਦਾ ਮੈਨੂੰ ਤੁਹਾਡੀ ਰਬਾਬ ਚਾਹੀਦੀ। ਉਹ ਕਹਿੰਦੇ ਤੈਨੂੰ ਇੱਦਾਂ ਕਿੱਦਾਂ ਦੇ ਦਈਏ ਰਬਾਬ, ਤੂੰ ਸਾਨੂੰ ਨਹੀਂ ਜਾਣਦਾ ਸੀ, ਤੈਨੂੰ ਨਹੀਂ ਜਾਣਦੇ, ਦੇ ਸਕਦੇ ਹਾਂ? ਦਿੱਤੀ ਇਹ ਚੀਜ਼ ਤਾਂ ਜਾ ਸਕਦੀ ਜੇ ਇਸ ਰਬਾਬ ਤੋਂ ਵੱਧ ਮੁੱਲ ਸਾਨੂੰ ਦਏਗਾ। ਫਿਰ ਲੈ ਕੇ ਭਾਜੀ ਦਾ ਵੀ ਕੋਈ ਰੌਲਾ ਨਹੀਂ, ਜਿਹਨੂੰ ਕਹਿੰਦੇ ਸਿਕਿਉਰਟੀ। ਅੱਜ ਦੇ ਸਮੇਂ ਵੀ ਆਪਾਂ ਕਿਸੇ ਅਣਜਾਣ ਵਿਅਕਤੀ ਤੋਂ ਚੀਜ਼ ਲਈ, ਅਗਲਾ ਕਹਿੰਦਾ ਇੰਨੇ ਪੈਸੇ ਦੇ ਜਾ, ਸਿਕਿਉਰਟੀ ਦੇ ਲੈ ਜਾ ਬਾਈ। ਕਿਸੇ ਗੁਰਦੁਆਰੇ ਜਾਈਏ, ਕਮਰਾ 500 ਦਾ ਉਹ 1000 ਲੈਂਦੇ, ਕਿਉਂਕਿ ਸਾਨੂੰ ਜਾਣਦੇ ਨਹੀਂ, ਭਾਵੇਂ ਆਧਾਰ ਵੀ ਲਿਆ ਵੀ ਜੇ ਤੂੰ ਨਹੀਂ ਵੀ ਛੱਡੇਗਾ ਕੋਈ ਨਹੀਂ, 500 ਦੀ ਨੁਕਸਾਨ ਤੇਰੀ ਹੈ, ਸਾਡਾ ਤਾਂ ਹੈ ਨਹੀਂ। ਭਾਈ ਮਰਦਾਨੇ ਨੂੰ ਕਹਿੰਦੇ ਮਰਦਾਨਿਆਂ ਤੇਰੇ ਕੋਲ ਮਾਇਆ ਹੈ? ਕਹਿੰਦਾ ਨਾ, ਮਾਇਆ ਮੋਇਆ ਆਪਣੇ ਕੋਲ ਕਿੱਥੇ? ਕਹਿੰਦਾ ਸਾਡਾ ਤਾਂ ਜਿਹੜਾ ਗੁਰੂ ਆ ਫਕੀਰ ਹੈ। ਢਾਡੀਆਂ ਨੂੰ ਗੱਲਾਂ ਚੰਗੀਆਂ ਲੱਗੀਆਂ ਵੀ ਬੰਦਾ ਬੋਲਦਾ ਦਿਲ ਤੋਂ ਬੋਲਦਾ, ਕੋਈ ਛਲ ਕਪਟ ਇਹ ਕਰਨ ਵਾਲਾ ਨਹੀਂ। ਸ਼ੁਭ ਨਰ ਏਕ ਕਰੀ ਚੱਲ ਢਾਡੀ ਤੇ ਸਿਪਾਹੀ। ਢਾਡੀ ਨੂੰ ਆਖਣ ਲੱਗੇ, ਕਹਿੰਦੇ ਮੈਨੂੰ ਤੇ ਤੁਹਾਡੇ ਤੱਕ ਇੱਕੋ ਹੀ ਕੰਮ ਹੈ, ਰਬਾਬ ਦਓ ਭਾਵੇਂ ਨਾ ਦਓ, ਮੇਰੀ ਗੱਲ ਮੰਨੋ, ਇੱਕ ਚੰਗੇ ਇਨਸਾਨ ਰੱਬ ਨਾਲ ਜੁੜੇ ਹੋਏ ਮਹਾਂਪੁਰਖ ਤੁਹਾਨੂੰ ਯਾਦ ਕਰਦੇ ਜੀ, ਚੱਲੋ ਦੋ ਘੜੀ ਸਤਸੰਗ ਹੋ ਜੂ, ਇੱਥੇ ਵੀ ਤੇ ਗਾਇਆ। ਢਾਡੀ ਚੰਗੇ ਸੀ ਦਿਲ ਦੇ, ਕਹਿੰਦੇ ਚੱਲ ਫਿਰ ਪਿਆਰਿਆ, ਜੇ ਉਹ ਸੱਚੀ ਕੋਈ ਰੱਬ ਨਾਲ ਜੁੜਿਆ ਤੇ 5 ਮਿੰਟ ਉਹਦੀ ਸੰਗਤ ਕਰ ਆਵਾਂਗੇ, ਮਾੜਾ ਕੀ ਹੈ? ਹੁਣ ਵੀ ਤੇ ਬੈਠੇ, ਘਰ ਜਾ ਕੇ ਰੋਟੀ ਉਹ ਖਾਣੀ ਪੈਣਾ ਹੀ ਹੈ, ਮੰਜੇ ਹੀ ਤੋੜਨੇ ਆ। ਹੁਣ ਜਦੋਂ ਭਾਈ ਮਰਦਾਨੇ ਦੀ ਗੱਲ ਸੁਣੀ, ਉਹ ਰਬਾਬੀ ਚੱਲ ਪਏ ਜੀ ਉਸ ਪਾਸੇ, ਦੋ ਜਣੇ ਸੀ। ਭਾਈ ਮਰਦਾਨਾ ਬੜਾ ਖੁਸ਼ ਵੀ ਚੱਲ ਜੇ ਰਬਾਬ ਨਹੀਂ ਮਿਲੀ, ਰਬਾਬ ਵਾਲਾ ਰਬਾਬੀ ਵੀ ਮਿਲ ਗਿਆ। ਆਖੋ ਸਤਨਾਮ, ਇੱਕ ਪੰਥ ਦੋ ਕਾਜ, ਆਪੇ ਵਜਾਊ ਆਪੇ ਬਾਬੇ ਨੂੰ ਸੁਣਾਊ, ਆਪਾਂ ਕੋਲ ਬੈਠਾਂਗੇ, ਨਾਲੇ ਪਤਾ ਲੱਗ ਜੂ ਅੱਜ ਦੀ ਕਿਵੇਂ ਆ ਰਬਾਬ। ਭਾਈ ਮਰਦਾਨਾ ਬੇਸ਼ੱਕ ਗੁਣ ਉਹਦੇ ਕੋਲ ਬਹੁਤ ਵੱਡਾ, ਪਰ ਅਜੇ ਗੁਣ ਦੀ ਸਾਰ ਨਹੀਂ ਹੈ। ਬੜਾ ਕੁਝ ਤੁਹਾਡੇ ਕੋਲ ਹੁੰਦਾ, ਤੁਹਾਨੂੰ ਉਸ ਚੀਜ਼ ਦੀ ਕਦਰ ਹੀ ਨਹੀਂ ਹੁੰਦੀ। ਬੜਾ ਕੁਝ ਰੱਬ ਨੇ ਸਾਨੂੰ ਬਖਸ਼ਿਆ ਹੁੰਦਾ ਸੀ, ਕਦੇ ਸੋਚਿਆ ਹੀ ਨਹੀਂ ਹੁੰਦਾ, ਉਹਦਾ ਥੈਂਕਸ ਹੀ ਨਹੀਂ ਕਰਦੇ, ਧੰਨਵਾਦ ਹੀ ਨਹੀਂ ਕਰਦੇ, ਰੋਂਦੇ ਉਹ ਚੀਜ਼ ਪਿੱਛੇ ਫਿਰਦੇ ਹਾਂ ਰੱਬ ਜਿਹੜੀ ਸਾਨੂੰ ਦੇਣੀ ਨਹੀਂ ਚਾਹੁੰਦਾ, ਵੀ ਸੱਜਣਾ ਤੇਰਾ ਨੁਕਸਾਨ ਆ। ਕਹਿੰਦਾ ਨਾ, ਮੈਨੂੰ ਤਾਂ ਉਹੀ ਚਾਹੀਦਾ ਜੋ ਮੇਰੇ ਕੋਲ ਤਾਂ ਮਿੱਟੀ ਹੈ, ਇਹ ਨਹੀਂ ਕਿਸੇ ਕੰਮ। ਭਾਈ ਮਰਦਾਨਾ ਤੁਰਿਆ ਅੱਗੇ ਅੱਗੇ ਜਾਵੇ, ਰਬਾਬੀ ਪਿੱਛੇ ਪਿੱਛੇ। ਉਹ ਕਹਿੰਦੇ ਬਾਬਾ ਇੱਧਰ ਕਿੱਧਰ ਲੈ ਕੇ ਚੱਲੇ ਹੈ? ਕਹਿੰਦਾ ਜੰਗਲ 'ਚ ਬੈਠੇ ਆ। ਰਬਾਬੀਆਂ ਨੂੰ ਇਹ ਵੀ ਫਿਕਰ ਹੁੰਦਾ ਵੀ ਜਿਹੜੀ ਆ ਚਾਰ ਪੂੰਜੀਆਂ ਆਪਣੇ ਕੋਲ ਇਕੱਠੀਆਂ ਹੋਈਆਂ, ਕਿਤੇ ਖੋਹ ਖੂਹ ਨਾ ਲਵੇ ਕੋਈ, ਮਾਇਆ ਲੁੱਟੀ ਨਾ ਲਵੇ ਕੋਈ। ਪਰ ਉਹਨਾਂ ਨੇ ਭਾਈ ਮਰਦਾਨੇ 'ਤੇ ਭਰੋਸਾ ਕੀਤਾ ਵੀ ਬੰਦਾ ਸਾਧ ਲੱਗਦਾ, ਛਲੀਆ ਕਪਟੀਆ ਨਹੀਂ ਹੈ।
ਸੱਚੀ ਕਿਸੇ ਰੱਬ ਨਾਲ ਜੁੜੇ ਦਾ ਇਹ ਸਾਥੀ ਹੈ। ਭਾਈ ਮਰਦਾਨਾ ਉਹਨਾਂ ਢਾਡੀਆਂ ਨੂੰ ਲੈ ਕੇ ਉੱਧਰ ਚੱਲ ਪਿਆ ਜਿੱਧਰ ਮਰਜ ਬੈਠੇ ਸੁਲਤਾਨਪੁਰ ਲੋਧੀ ਤੋਂ ਬਹੁਤ ਦੂਰ ਜੰਗਲਾਂ ਵਿੱਚ ਡੇਰਾ ਲਾਇਆ ਏ। ਚੋਪਈ ਲੇਕਰ ਸੰਗਤ ਸਹਿ ਤਤਕਾਲ ਆਇਓ ਬੈਸੇ ਜਹਾਂ ਕਿਰਪਾਲਾ। ਜਿੱਥੇ ਸਤਿਗੁਰ ਚੌਂਕੜਾ ਲਾ ਕੇ ਬੈਠੇ ਸੀ ਢਾਡੀ ਉਸ ਪਾਸੇ ਆ ਗਏ। ਵੇਖਿਆ ਕੋਈ ਸੰਤ ਆਤਮਾ ਬੈਠੀ ਹੈ ਸਾਹਮਣੇ, ਭਗਵੇ ਕੱਪੜੇ, ਦੋ ਗਜ ਦਾ ਟੁਕੜਾ ਮਰਦ ਨੇ ਸੀਸ ਤੇ ਬੰਨਿਆ, ਗੇਰੂਏ ਰੰਗ ਦੇ ਵਸਤਰ ਪਾਏ ਆ, ਜੰਗਲ ਵਿੱਚ ਬੈਠੇ ਮਿੱਟੀ ਤੇ ਪਛਾਣੇ ਨਹੀਂ ਜਾਂਦੇ। ਚੜ੍ਹਦੀ ਜਵਾਨੀ ਆ, 36 ਸਾਲਾਂ ਦੀ ਉਮਰ ਹੈ ਗੁਰੂ ਨਾਨਕ ਸਾਹਿਬ ਮਹਾਰਾਜ ਦੀ। ਬੈਠੇ ਚੌਂਕੜਾ ਲਾ ਕੇ, ਭਾਈ ਮਰਦਾਨੇ ਨੇ ਮੱਥਾ ਟੇਕਿਆ, ਇਹਨਾਂ ਢਾਡੀਆਂ ਨੇ ਵੀ ਟੇਕਿਆ, ਕਿਉਂਕਿ ਸਤਿਗੁਰਾਂ ਦੇ ਚਿਹਰੇ ਦਾ ਨੂਰ ਦੱਸਦਾ ਹੈ ਵੀ ਇਹ ਕੋਈ ਅਗੰਮੀ ਨੂਰ ਹੈ। ਢਾਡੀ ਨਮਸਕਾਰ ਕਰਕੇ ਮਰਜ ਦੇ ਕੋਲ ਬਹਿ ਗਏ। ਲੱਗਿਆ ਕਿਉਂਕਿ ਹਰ ਬੰਦੇ ਦੀ ਵਾਈਬ ਹੁੰਦੀ ਹੈ, ਵੇਵਸ ਹੁੰਦੀਆਂ ਨੇ, ਪੂਰਾ ਹੁੰਦਾ ਹੈ। ਚੰਗਿਆਂ ਕੋਲ ਬੈਠੋਗੇ ਪੋਜ਼ਿਟਿਵਿਟੀ ਮਿਲੂਗੀ, ਮਾੜੇ ਬੰਦੇ ਕੋਲ ਜਾ ਕੇ ਬਹਿ ਜਾਓ, ਬੁਲਾਓ ਵੀ ਨਾ, ਐਵੇਂ ਗੁੱਸਾ ਚੜ੍ਹੀ ਜਾਂਦਾ, ਵੇਖ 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 ਖਿਆਲ ਆਈ ਜਾਂਦੇ। ਕਿਉਂ? ਉਹਦੇ ਖਿਆਲਾਤਾਂ ਦਾ ਪੂਰਾ ਹੀ ਇਹੋ ਜਿਹਾ। ਜਦ ਸਤਿਗੁਰਾਂ ਦੇ ਕੋਲ ਆ ਕੇ ਬੈਠੇ, ਕਿੱਡੇ ਵੱਡੇ ਭਾਗ ਉਹਨਾਂ ਰੱਬ ਦੇ ਪਿਆਰਿਆਂ ਦੇ ਹੋਣਗੇ, ਉਹ ਰੱਬ ਕੋਲ ਬੈਠੇ ਆ ਗਏ, ਕੋਈ ਅੰਦਰੋਂ ਤੇ ਟਿਕਾ ਮਿਲਦਾ। ਚੰਗੇ ਬੰਦੇ ਕੋਲ ਬੈਠੋਗੇ ਰੱਬ ਨਾਲ ਜੁੜੇ ਹੋਏ ਕੋਲ, ਚੰਗਾ ਲੱਗੂ ਤੁਹਾਨੂੰ। ਉਹ ਚੰਗਾ ਲੱਗਣ ਦਾ ਭਾਵ ਕੀ ਹੈ? ਉਹਦੀ ਵਾਈਬਸ ਗੁੱਡ ਨੇ, ਚੰਗੀਆਂ ਨੇ। ਅਤੇ ਮਾੜੇ ਬੰਦੇ ਦੀ ਪਛਾਣ ਕੀ ਆ? ਗੁਰਦੁਆਰੇ ਵੀ ਬੈਠਾ ਹੋਵੇ ਨਾ, ਉਹਨੂੰ ਵੇਖ ਵੇਖ ਕੇ ਖਿੱਚ ਚੜ੍ਹੀ ਜਾਊਗੀ ਵੀ ਯਾਰ ਕਰਦਾ ਕੀ ਆ, ਇਹ ਇੱਥੇ ਜੇ ਕਿਉਂ ਵੇਖੀ ਜਾਂਦਾ, ਇੱਧਰ ਨੂੰ ਕਿਉਂ ਵੇਖਦਾ, ਇਹ ਕੀ ਵੇਖਦਾ, ਕੀ ਕਹਿਣਾ ਚਾਹੁੰਦਾ, ਕਿੰਨਾ ਕੁ ਸਿਆਣਾ। ਖਿਆਲ ਆਉਣਗੇ, ਜਿੱਥੇ ਜਿਸ ਬੰਦੇ ਨੂੰ ਵੇਖ ਕੇ ਬੁਰੇ ਖਿਆਲ ਆਉਣ, ਉਹ ਬੰਦਾ ਨੈਗੇਟਿਵਿਟੀ ਨਾਲ ਭਰਪੂਰ ਹੁੰਦਾ। ਅਤੇ ਜਿਹਦੇ ਕੋਲ ਬਹਿ ਕੇ ਉੱਠਣ ਨੂੰ ਦਿਲ ਨਾ ਕਰੇ, ਜੀ ਕਰਦਾ ਗੱਲਾਂ ਕਰੀ ਜਾਵਾਂ ਇਹਦੇ ਨਾਲ, ਦਿਲ ਕਰਦਾ ਇਹਨੂੰ ਵੇਖੀ ਜਾਵਾਂ, ਸਮਝ ਲੈ ਵੀ ਉਹਦੇ ਵਿੱਚ ਭਗਤੀ ਹੈ, ਚੰਗੇ ਗੁਣ ਨੇ, ਸ਼ੁਭ ਗੁਣ ਨੇ, ਉਹ ਢਾਡੀ ਮਰਜ਼ ਕੋਲ ਬਹਿ ਕੇ ਸਤਿਗੁਰਾਂ ਨੂੰ ਵੇਖੀ ਜਾਣ, ਕਦੇ ਉਹ ਭਾਈ ਮਰਦਾਨੇ ਨੂੰ, ਕਦੇ ਮਰਜ਼ ਨੂੰ। ਅਤੇ ਗੁਰੂ ਪਾਤਸ਼ਾਹ ਨੇ ਨੇਤਰ ਖੋਲ੍ਹੇ, ਵੇਖਿਆ, ਕਹਿੰਦੇ ਮਰਦਾਨੇ ਆ ਗਿਆ? ਕਹਿੰਦਾ ਹਾਂਜੀ ਮਰਜ਼। ਸਤਿਗੁਰ ਕਹਿੰਦੇ ਰਬਾਬ, ਹੱਸ ਕੇ ਭਾਈ ਮਰਦਾਨਾ ਕਹਿੰਦਾ ਮਰਜ਼ ਰਬਾਬ ਛੱਡੋ, ਆਪਾਂ ਰਬਾਬੀ ਵੀ ਲਿਆਂਦੇ ਆਖੋ ਸਤਨਾਮ। ਹੱਸ ਪਏ ਗੁਰੂ ਸਾਹਿਬ, ਵੇਖੋ ਕਿੰਨਾ ਸੋਹਣਾ ਮਜ਼ਾਕ ਕਰਦੇ ਆ, ਉਹ ਪਿਆਰ ਵਾਲਾ ਮਜ਼ਾਕ ਹੈ, ਕੋਈ ਇਹ ਥੋੜ੍ਹਾ ਵੀ ਹੀਲ ਹੁਜਤ ਹੈ। ਕਹਿੰਦੇ ਮਰਜ਼ ਰਬਾਬ ਕਹੀ ਸੀ, ਆਪਾਂ ਰਬਾਬੀ ਲਿਆਂਦੇ। ਗੁਰੂ ਸਾਹਿਬ ਕਹਿੰਦੇ ਬੜਾ ਸਿਆਣਾ ਮਰਦਾਨਿਆਂ, ਚੰਗਾ ਭਾਈ ਰਬਾਬੀ, ਉਹ ਫਿਰ ਰਬਾਬ ਵਜਾ ਕੇ ਵਿਖਾਓ। ਮਨ ਹੀ ਮਨ ਸੋਚੇ, ਸ਼ੁਕਰ ਆਪਾਂ ਨੂੰ ਨਹੀਂ ਵਜਾਉਣੀ ਪਈ, ਕਿਉਂਕਿ ਆਪਾਂ ਨੂੰ ਕਿਹੜਾ ਆਉਂਦੀ ਹੈ। ਮਰਜ਼ ਕਹਿੰਦੇ ਤੈਨੂੰ ਗੁਣ ਦਿੱਤਾ, ਉਹ ਬਚਨ ਕੀਤਾ ਗੁਰੂ ਸਾਹਿਬ ਨੇ, ਪਰ ਅਜੇ ਅਜਮਾਇਆ ਥੋੜ੍ਹੀ ਹੈ। ਜਦੋਂ ਰਬਾਬੀਆਂ ਨੂੰ ਮਰਜ਼ ਨੇ ਹੁਕਮ ਕੀਤਾ, ਕਹਿੰਦੇ ਕੀ ਸੁਣਾਈਏ? ਮਰਜ਼ ਕਹਿੰਦੇ ਜੋ ਚਿੱਤ 'ਚ ਆਉਂਦਾ ਸੁਣਾ ਦਿਓ। ਚਿੱਤ, ਹੁਣ ਚਿੱਤ ਦੀ ਗੱਲ ਬੜੀ ਡੂੰਘੀ। ਤੁਹਾਡੇ ਅੰਦਰ ਪ੍ਰੇਮ ਹੋਵੇ ਨਾ, ਤੁਹਾਡੇ ਸਹਿਜ ਸੁਭਾਅ ਜਿਹੋ ਜਿਹੇ ਮਰਜ਼ੀ ਬੋਲ ਹੁਣ ਦਿਲਾਂ ਨੂੰ ਡੁੰਬਣਗੇ। ਤੁਹਾਡੇ ਅੰਦਰ ਹੋਵੇ ਨਫ਼ਰਤ, ਮਿੱਠੇ ਜੇ ਪੋਚੇ ਮਾਰੀ ਜਾਓ, ਆਓ ਭਾਈ ਸਾਹਿਬ ਜੀ ਬੈਠੋ ਜੀ, ਚਾਹ ਪੀਓਗੇ ਜੀ। ਅਗਲਾ ਕਹਿੰਦਾ ਉਹ ਯਾਰ ਬੰਦਾ ਠੀਕ ਨਹੀਂ ਹੈ, ਇਹ ਉੱਤੋਂ ਉੱਤੋਂ ਕਰਦਾ ਸਾਰਾ ਕੁਛ, ਅੰਦਰ ਗੁੱਸਾ ਆਊਗਾ। ਜਦੋਂ ਗੁਰੂ ਸਾਹਿਬ ਦੇ ਕੋਲ ਬੈਠੇ ਨਾ, ਮਰਜ਼ ਕਹਿੰਦੇ ਜੋ ਮਰਜ਼ੀ ਸੁਣਾ ਦਿਓ, ਗੀਤ ਸੁਣਾ ਦਿਓ, ਸੰਗੀਤ ਸੁਣਾ ਦਿਓ, ਢਾਡੀ ਵਾਰ ਸੁਣਾ ਦਿਓ, ਇਹ ਤੁਹਾਡੀ ਮਰਜ਼ੀ ਹੈ। ਕਿੱਡਾ ਵਿਸ਼ਾਲ ਜੀਵਨ ਹੈ ਮੇਰੇ ਗੁਰੂ ਨਾਨਕ ਸਾਹਿਬ ਮਰਜ਼ ਸਤਿਗੁਰ ਜਾਣਦੇ ਆ, ਜੇ ਇਹ ਸੰਗੀਤ ਵੀ ਗਾਉਣਗੇ ਤਾਂ ਇਕਾਗਰ ਹੋ ਕੇ ਗਾਉਣਗੇ, ਕਿਉਂਕਿ ਸਾਜ਼ ਇੱਦਾਂ ਦਾ ਇਕਾਗਰਤਾ ਵਾਲਾ। ਬੜੀ ਵਾਰ ਹੁੰਦਾ ਰਾਗਾਂ ਦਾ ਕੀਰਤਨ ਸੁਣਿਆ ਕਰੋ, ਜਿੱਦਣ ਸੁਣੋਗੇ ਨਾ ਉੱਠਣ ਨੂੰ ਜੀ ਨਹੀਂ ਕਰੂਗਾ, ਦਿਲ ਕਰਦਾ ਹੋਰ ਸੁਣੀ ਜਾਵਾਂ ਹੋਰ ਸੁਣੀ ਜਾਵਾਂ। ਉਹ ਬਾਣੀ ਦੀਆਂ ਧੁਨਾਂ ਤੁਹਾਨੂੰ ਰਵਾ ਦੇਣਗੀਆਂ ਵਿਰਾਗ 'ਚ, ਜਿੱਥੇ ਕਿਤੇ ਪਿਆਰ 'ਚ ਗਾਇਆ ਹੋਵੇ। ਕਹਿੰਦੇ ਫਿਰ ਕੁਛ ਹੋਰ ਦੱਸੋ। ਮਰਜ਼ ਕਹਿੰਦੇ ਕੋਈ ਰੱਬ ਦੀ ਸਿਫਤ ਸੁਣਾ ਦਿਓ, ਰੱਬ ਦੀ ਗੱਲ ਸੁਣਾ ਦਿਓ। ਢਾਡੀ ਬੜੇ ਖੁਸ਼ ਹੋਏ ਵੀ ਰੱਬ ਦਾ ਪਿਆਰਾ ਮਿਲਿਆ ਕੋਈ, ਰੱਬ ਦੀ ਗੱਲ ਸੁਣਾਉਣ ਵਾਸਤੇ ਸਾਨੂੰ ਹੁਕਮ ਕੀਤਾ ਏ। ਲੱਗੀ ਸਮਾਧ ਨੈਣ ਅੰਨ ਖੁੱਲੇ, ਦਿਪਤ ਰੂਪ ਦੁੱਤ ਦੁੱਖ ਦਲ ਮੱਲੇ। ਆਖਿਰਕਾਰ ਉਹਨਾਂ ਢਾਡੀਆਂ ਨੇ ਫਕੀਰਾਂ ਦੀਆਂ ਸ਼ੁਰੂ ਕਰਾਈਆਂ। ਅੱਗੇ ਢਾਡੀ ਕੀ ਗਾਉਂਦੇ ਸੀ? ਪੂਰਨ ਦੇ ਕਿੱਸੇ। ਅੱਜ ਕੱਲ੍ਹ ਦੇ ਬੱਚਿਆਂ ਨੂੰ ਤਾਂ ਪਤਾ ਨਹੀਂ ਜੂਲੀਅਟ ਦਾ ਪਤਾ ਕੌਣ ਹੈ, ਹੀਰ ਰਾਂਝੇ ਦਾ ਸਾਰਿਆਂ ਨੂੰ ਪਤਾ। ਤਾਂ ਸੁੱਖ ਨਾਲ ਸਾਡਾ ਐਜੂਕੇਸ਼ਨ ਬੋਰਡ ਸਾਨੂੰ ਸਿਖਾਉਂਦਾ ਵੀ ਆਸ਼ਕੀ ਕਿਵੇਂ ਕਰਨੀ ਹੈ, ਭਾਈ ਕਿਹੜਾ ਕੰਮ ਕਿਵੇਂ ਹੈ, ਸੱਸੀ ਪੁੰਨੂ ਕੌਣ ਹੈ, ਹੀਰ ਰਾਂਝਾ ਕੌਣ ਹੈ। ਇਹ ਪੰਜਾਬ ਦਾ ਮਹਾਨ ਵਿਰਸਾ ਅਤੇ ਪੰਜਾਬ ਦੀਆਂ ਕਿਤਾਬਾਂ ਸਿਖਾਉਂਦੀਆਂ ਵੀ ਮਾੜੇ ਕੰਮ ਕਿਵੇਂ ਸਿੱਖੀਦੇ ਹੁੰਦੇ ਆ। ਪਿਆਰਿਓ, ਇਹ ਸਾਜ਼ਿਸ਼ਾਂ ਹੋਈਆਂ ਸਾਡੇ ਨਾਲ। ਕਿਸੇ ਦੁਨੀਆ ਦਾ ਸਿਲੇਬਸ ਪੜ੍ਹ ਕੇ ਵੇਖੋ, ਕਿਸੇ ਸਿਲੇਬਸ ਵਿੱਚ ਮਾਫ਼ ਕਰਿਓ ਸ਼ਬਦ ਵਰਤਦਾ ਆਸ਼ਕੀ ਸਿਖਾਉਣ ਦੇ ਤਰੀਕੇ ਨਹੀਂ।
सिर्फ साढ़े पंजाब के एजुकेशन बोर्ड में मिलते हैं। साड़ी ये सिक्ख्या प्रणाली मिलता है कि होया बड़े तरीके दसवें पातशाह चार साहबजाद का इतिहास कढ़िया गया। बंदा सिंह बहादुर का इतिहास अखो परोखे करता, सोहनिया सोहनिया गल्लां साथों दूर करती, आ कुछ सिखाया सानू जो लच्चरवाद है, ता जो बच्चियां दे दिल दिमाग च पै जो चाह के भी धर्म नाल नहीं जुड़ सकती। जी आ कुछ सीख लिया, आ कुछ पढ़ लिया, उहदे दिमाग च हीर घुमदी रहिंदी है। वह कहिंदा ना ना मैं की लैणा, उह धर्म दी दां ते आ के भी उही कुछ वेखदा, क्यों उहदा कसूर नहीं है, उहने पढ़ी होई इह कुछ, उहदे विचारे इह कुछ है। पर उन्हां समयां विच ना बड़े प्यार दे किस्से सुनाए जांदे सी, भगत पूरन दे किस्से सुनाए जाने, ध्रुव दा सुना देना, प्रहलाद दा सुनाउणा। अज तो 60 साल पिछे तुसीं झात मार के वेखो, आम रागी ढाडी दरबारा च यही चीज़ां सुनाईयां जांदियां सी। किसी ने भैरो दा सुना देना किस्सा, किसी ने योगी दा सुना देना, किसी ने मछिंद्र नाथ दा सुनाउणा, किसी ने किसी दा सुना देना। मतलब जद भी कोई सुनाउणा रब ते रब नाल जुड़े लोगों की गल सुनाउणी, ते जिन्हां नूं सुन के ना मन इदां हुंदा सी वी जिवें अखी वेख ली। जिस वेले रबाब की धुन छेड़ी, गुरु नानक साहिब महाराज ने लाया चौंकड़ा, नेत्र कर ले बंद, ते रबाबियां ने फिर प्यार विच भिज के रब दे प्यारियां दे बोल सुनाए ने, ले रबाब ढाडी कर माही, तार बजाए राग सुर प्राही। उन्होंने राग सुर किया भी केड़ा राग गाउणा है, हुण राग समय नाल गाए जांदे आ, किस वेले केड़ा राग पढ़िया जाना है, प्रभाती राग अमृत वेले दा राग है, आसा राग सवेर दा, हुण मेरे वर्गी नूं फड़ा दिओ, आसा राग दा शब्द शाम नूं लाई फिरदा हुंदा है, उहनूं इह नहीं पता भी राग आसा इहदा समा की है, राग बिलावल किहड़े वेले गाउणा है, राग मारू कदों पढ़िया जांदा है। पता सानूं इहनां गल्लां दा बिल्कुल नहीं पता, सानूं इह पता भी किहदी सुर खराब है, किनू पाठ करना आउंदा, किनू नहीं आउंदा, साडियां ते होर ही गल्लां ने। जदों असीं बाणी की खोज करांगे, बाणी नूं समझांगे, फिर पता लगना महाराज ने बिल्कुल एकूरेट समा रखिया होया। कदे सचखंड हरिमंदर साहब पता करियो, 5 तरह दीआं चौंकीआं लगदीआं, कदों किहड़ी चौंकी लगदी, किस चौंकी विच किहड़े किहड़े शब्द पढ़े जांदे आ। पिछे जे विवाद सुणिआ सी ना, रागी सिंह ने शब्द किसी होर राग च गाता, ते ग्रंथी सिंह बोल पिया, कहिंदा ओए गलत पढ़दा दूजा ला, वो गुस्सा करके कहिंदे सानूं आए किवें बोलिआ, कहिंदे भले मानसा तैनूं यह नहीं पता राग बिलावल दा समा चढ़ चलदा, तो तूं आसा राग सुनाई जांदा। शब्द नूं किसे राग च वी गा सकदे आ, पर यह दुनिया च है, धर्म की दुनिया में शब्द नूं उस राग च गाउणा है जिस राग विच लिखिआ, ते जिहड़ा समा है। जदों कहिंदे इन्हां ने राग दा समा छेड़िया, राग मारू गाया जी, इन्हां साधुआं ने इन्हां ढाडियां ने। महाराज ने नेत्र बंद कर ले, ते भाई मरदाना जी कोल बैठे उस रबाब नूं वेखदे आ, जिहदी तार छिड़दिआं सुंदर धुनां निकलदियां ने, सुनत बेलोचन पंकज बिगसे, भजै नास गुर बार नर टिकसे। पर इस रबाब नूं सुनदे सुनदे गुरु साहब ने जदों धार्मिक किस्से गाए, उन्हां रब दे प्यारियां दी गल कीती, महाराज ने नेत्र खोल ले जी। किसे भी चीज़ नूं ध्यान नाल सुणदिआं अखां खोल लैणियां, भाव तुसीं उहदे तों गैर हाजर हो। ते ढाडी ते बड़े खुश सी भी इह साधुआं दा सानूं संग मिल गया, महाराज नूं आनंद आया। पर वह आनंद नहीं आया जिस आनंद दे सतगुर जी पात्र ने, जो आनंद आउणा चाहीदा है। ਅਤੇ ਮਰਦ ਵੇਖਦੇ ਭਾਈ ਮਰਦਾਨਾ ਰਬਾਬ ਵੱਲ ਵੇਖਦਾ, ਕਦੇ ਗੁਰੂ ਸਾਹਿਬ ਵੱਲ ਵੇਖਦਾ, ਕਿਉਂਕਿ ਜੇ ਧੁਨਾਂ ਬੜੀਆਂ ਪਿਆਰੀਆਂ ਵੱਜਦੀਆਂ ਸੀ। ਸਮਾਂ ਸਮਾਪਤ ਹੋ ਗਿਆ ਜੀ, ਜਿਵੇਂ ਜਿਵੇਂ ਜੋ ਕੁਝ ਹੋਏਗਾ, ਇਹ ਕਥਾ ਬੜੇ ਆਨੰਦਮਈ ਆਨੰਦ ਦੇ ਤਰੀਕਿਆਂ ਦੀ ਹੈ, ਕਿਉਂਕਿ ਇਹ ਕਥਾ ਜਿੱਦਣ ਅੰਦਰ ਜਾਣੀ ਸ਼ੁਰੂ ਹੋ ਗਈ ਨਾ, ਗੱਲ ਹੀ ਉਦੋਂ ਬਣਨੀ। ਜਦ ਤੱਕ ਰਹਿ ਗਈ ਕੰਨਾਂ ਤੱਕ, ਕੰਨਾਂ ਜੋ ਇੱਧਰੋਂ ਜੇ ਖੁਰਕ ਹੋਈ, ਇੱਧਰੋਂ ਨਿਕਲ ਜਾਣੀ ਹੈ, ਪ੍ਰਸ਼ਾਦ ਲਿਆ ਭੁੱਲ ਭੱਲ ਜਾਣਾ ਵੀ ਕੀ ਸੁਣਿਆ, ਫਿਰ ਉਹੀ ਘਸੁੰਨ ਮੁੱਕਾ ਇੱਧਰ ਉੱਧਰ ਉਹੀ ਗੱਲਾਂ ਸਾਰੀਆਂ। ਪਰ ਜਿਨ੍ਹਾਂ 'ਤੇ ਸਤਿਗੁਰਾਂ ਦੀ ਕਿਰਪਾ ਹੈ, ਉਹਨਾਂ ਨੂੰ ਅੱਜ ਵੀ ਯਾਦ ਹੈ ਕਦੋਂ ਕੀ ਸੁਣਿਆ ਸੀ, ਅੱਜ ਕੀ ਸੁਣਿਆ ਹੈ, ਕਮਾਉਣਾ ਕਿਵੇਂ ਹੈ। ਮਹਾਰਾਜ ਕਿਰਪਾ ਕਰਨ, ਸਾਡੇ ਜੀਵਨ ਵਿੱਚ ਇਹ ਗੱਲਾਂ ਬਹੁਤੀਆਂ ਨਹੀਂ ਅਤੇ ਥੋੜ੍ਹੀਆਂ ਆ ਜਾ, ਇੰਨਾ ਹੀ ਕਾਫੀ ਹੈ। ਸੋ ਬੇਸ਼ੱਕ ਅੱਜ ਸਾਰਿਆਂ ਨੂੰ ਪਤਾ ਹੈ ਵੀ ਮੌਸਮ ਰਾਤੀ ਖਰਾਬ ਬੜਾ ਸੀ, ਤੂਫਾਨ ਜਿਹਾ ਆਇਆ, ਅਸਤ ਵਿਅਸਤ ਕਰਤਾ, ਖੰਭੇ ਤਾਰਾਂ ਟੁੱਟੀਆਂ ਪਈਆਂ, ਇਸ ਕਰਕੇ ਅੱਜ ਲਾਈਟ ਤੋਂ ਥੋੜ੍ਹਾ ਜਿਹਾ ਕੰਮ ਅਵੇਸਲਾ ਸੀ। ਪਰ ਫਿਰ ਵੀ ਆਪ ਜੀ ਨੇ ਬੜਾ ਸੋਹਣਾ ਸਹਿਯੋਗ ਦਿੱਤਾ ਹੈ, ਨੇੜੇ ਨੇੜੇ ਬੈਠੇ ਹੋ, ਬੜੇ ਪਿਆਰ ਵਿੱਚ ਸੁਣਿਆ ਹੈ, ਆਨੰਦ ਵਿੱਚ ਸੁਣਿਆ ਹੈ, ਕਿਉਂਕਿ ਕਥਾ ਹੀ ਗੁਰੂ ਨਾਨਕ ਸਾਹਿਬ ਦੀ ਇੰਨੀ ਆਨੰਦਿਤ ਹੈ। ਸੁਣ ਸੁਣ ਕੇ ਆਨੰਦ ਜਦੋਂ ਅੰਦਰੋਂ ਆਉਣ ਲੱਗ ਜੇ, ਫਿਰ ਗਰਮੀ ਦਾ ਨਹੀਂ ਪਤਾ ਲੱਗਦਾ। ਇੱਕ ਵਿਚਾਰੇ ਮੇਰੇ ਵਰਗੇ ਹੁੰਦੇ, ਉਹ ਵੇਖਦੇ ਪੱਖੇ ਨਹੀਂ, ਗੁੱਸਾ ਕੱਢੀ ਜਾਂਦੇ ਵੀ ਇਹ ਚੱਲਦਾ ਕਿਉਂ ਨਹੀਂ ਹੈ, ਕਿਉਂ ਕੱਢਦੇ ਆ,
ਕਿਉਂਕਿ ਉਹਨਾਂ ਦਾ ਧਿਆਨ ਕਥਾ ਵਿੱਚ ਨਹੀਂ, ਉਹ ਤਾਂ ਵਿਚਾਰੇ ਇੱਥੇ ਸੈਰ ਕਰਨ ਆਏ ਸੀ, ਘੁੰਮਣ ਫਿਰਨ ਆਏ ਸੀ ਵੀ ਚਲੋ ਦੋ ਘੜੀ ਗੁਰਦੁਆਰੇ ਬੈਠਾਂਗੇ, ਸ਼ਾਂਤੀ ਆਜੂਗੀ, ਸੁਣ ਲਵਾਂਗੇ ਕੁਛ। ਪਰ ਜਿਨ੍ਹਾਂ 'ਤੇ ਸੱਚੀ ਸਤਿਗੁਰਾਂ ਦੀ ਕਿਰਪਾ ਨਾ, ਗਰਮੀ, ਸਰਦੀ, ਠੰਡ, ਧੁੱਪ ਉਹਨਾਂ ਨੂੰ ਨਹੀਂ ਸਤਾਉਂਦੀ। ਜਦ ਉਹ ਸੁਣਨ ਲੱਗ ਜਾਂਦੇ ਨੇ, ਉਹ ਸਰੀਰ ਕਰਕੇ ਗੈਰ ਹਾਜ਼ਰ ਹੁੰਦੇ ਆ, ਅੰਦਰੋਂ ਹਾਜ਼ਰ ਹੋ ਜਾਂਦੇ। ਅੱਜ ਬੜਾ ਆਪ ਜੀ ਨੇ ਪਿਆਰ ਜਿਤਾਇਆ, ਸਤਿਗੁਰ ਕਿਰਪਾ ਕਰਦੇ ਰਹਿਣ। ਇਸੇ ਤਰ੍ਹਾਂ ਜੁੜ ਕੇ ਆਪਾਂ ਆਨੰਦ ਮਾਣਦੇ ਰਹੀਏ। ਵਾਹਿਗੁਰੂ ਵਾਹਿਗੁਰੂ।